अज शहर धूरी विखे संगरूर वाली कोठी विच परिवर्तन संस्था वालों विश्व धी दिवस के नाल धियां की लोहड़ी मनाई गई। इस मौके पर SSP मरेरकोटला मैडम अवनीत कौर सिद्धू, रायसीला हैल्थ फूड दे डायरैक्टर श्री AR शर्मा, कैम्ब्रिज स्कूल धूरी के चेयरमैन श्री मक्खन लाल गर्ग मुख मेहमान वजों पहुँचे। इस दे नाल ही परिवर्तन ग्रुप वालों कुछ लक्की ड्रा भी कढ़े गए। अभी तो भगवान ने मेरे हाथों पे किस्मत की लकीरें भी नहीं बनाई और उनसे पहले ही आप सबने मेरी तकदीर का फैसला सुना दिया। माँ मुझे जी लेने दो, अपनी कसम मैं आपको कभी तंग नहीं करूंगी। माँ मेरी स्कूल फीस की चिंता मत करना, मैं भैया की किताबों से अपने आप ही पढ़ लिख जाऊंगी। और हाँ पापा से कहना मेरे दहेज की चिंता ना करें, मैं आपके साथ रहकर आपके बुढ़ापे का सहारा बनूंगी। अगर फिर भी आपको लगता है कि मैं आप पर बोझ बनूंगी तो आप इस ऑपरेशन पर भी खर्चा मत करना। मैं ही भगवान जी से कह दूंगी कि मेरी माँ मेरा मरा मुंह देखे। एक पर्ची मैम तुसी पर्ची फड़ो ते नंबर जेड़ा अनाउंस करिए आपा। अगली पर्ची अगले बच्चे तो कढ़वा लो जी। लो जी कूपन का नंबर हैगा, सब तो पहला अक्षर है 0, चेक कर लो 0, अथवा 2, फिर 0, फिर 1, मतलब 201 नंबर। लो जी साढ़े मैंबर ही ने, वैसे गलत गल है मैंबर निकलनी नहीं चाहिए पर्ची पर निकले ही मैम। आ जाओ अगे कैन पाथवे के मैंबर प्लीज गिफ्ट लेके आ जाओ, कैन पाथवे के मैंबर प्लीज। अगली पर्ची प्लीज। सो अगला लकी ड्रा है जरा कटे, सो अगली जी पर्ची है किस्मत की बाहर आ रही है। अपने अपन पर्चिया चेक करो। सो अगली भी पर्ची जी आ गई अपने को, चेक करो जी 0, पहला अक्षर 0, दूजा फिर 0, अगला हैगा जी 4, अगला फिर 1004 1। लो जी 0041 ले भी आजो। ये साडे डॉक्टर ऑफ पंजाब ने गुड़िया नूं टी पंजाब दी अवार्ड दे नाल सम्मानित किया जाना है संस्था परिवर्तन दे वल्लों। सो अगली भी पर्ची बाहर आ गई, आपां 3 कूपन कढ़ने आ, उस तों बाद फिर 3 कढ़ने आ। वन नाल कोई वड्डा नाता है अज जिहड़ा वन है, पता नहीं ये लक्की है पता नहीं कोई वड्डा नाता है, वन हरेक वारी हुंदा है। चलो चेक करो जी 0 0
1100011 ਹਾਂਜੀ 0011 ਕਿਹਦੇ ਕੋਲ ਹੈ ਜੀ ਲਓ ਉਹ ਵੀ ਡਾਕਟਰ ਆਫ ਪੰਜਾਬ ਇਹ ਵਾਕਈ ਦੁਨੀਆ ਤੇ ਲੱਕੀ ਕਿਸਮਤ ਲੈ ਕੇ ਆਈਆਂ ਹੋਈਆਂ ਨੇ ਕਿਉਂਕਿ ਵੱਡੀ ਗੱਲ ਹੁੰਦੀ ਆ ਸੋ ਕਲੈਪਿੰਗ ਇਹਨਾਂ ਸਾਰਿਆਂ ਦੇ ਨਾਮ ਦੇ ਉੱਪਰ ਡਾਕਟਰ ਆਫ ਪੰਜਾਬ ਅਵਾਰਡ ਮਿਲਣਾ ਇੱਕ ਵੱਡੀ ਗੱਲ ਹੈ ਸੋ ਬਾਕੀ ਆਪਣੀਆਂ ਆਪਣੀਆਂ ਪਰਚੀ ਗਿਫਟ ਹੈਂਪਰਸ ਜਿਹੜੇ ਨੇ ਡਾਕਟਰ ਡੇ ਦੇ ਉੱਪਰ ਦਿੱਤੇ ਜਾਣੇ ਨੇ ਸੋ ਇਹਨਾਂ ਤਿੰਨ ਲੱਕੀ ਜਿਹੜੇ ਵਿਨਰਸ ਨੇ ਉਹਨਾਂ ਨੂੰ ਕੈਨ ਪਾਥਵੇ ਜਿਹੜਾ ਕਿ ਆਈਲੈਸ ਸੈਂਟਰ ਹੈ ਜਦੋਂ ਫਟਕ ਜਨਮ ਦਿੱਤਾ ਜਿਨ੍ਹਾਂ ਨੇ ਧੀ ਦਿਵਸ ਤੇ ਹੋਂਦ ਨੂੰ ਆਪਣੇ ਹੱਥੀਂ ਰੱਖਿਆ ਜਿਨ੍ਹਾਂ ਨੇ ਧੀ ਦਿਵਸ ਤੇ ਦਿਨ ਨੂੰ ਨਵਾਜ਼ਿਆ ਬਹੁਤ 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 ਸਤਿਕਾਰਯੋਗ ਡਾਕਟਰ ਸੰਦੀਪ ਚੋਤ ਚੋਪਨੇ ਦਰਮਿਆਨ ਨੇ ਜਿੱਥੇ ਮਰਜ਼ੀ ਹੋਣ ਦੇਸ਼ ਦੇ ਜਿਸ ਮਰਜ਼ੀ ਕੋਨੇ 'ਚ ਹੋਣ ਪਰ ਡਾਕਟਰ ਸਟੇ ਵਾਲੇ ਦਿਨ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਜ਼ਰੂਰ ਹਾਜ਼ਰੀ ਹੁੰਦੇ ਆ ਇੱਕ ਵਾਰ ਸੰਦੀਪ ਸਰ ਦੇ ਲਈ ਜ਼ੋਰਦਾਰ ਤਾਲੀਆਂ जीता तो हर शख्स अपने आप के लिए है जीता तो हर शख्स अपने आप के लिए है मजा तो तब है दोस्तों जब औरों के लिए जिया जाए एक ऐसी शख्सियत एक ऐसी मतलब हस्ती जिसके लिए लफ्ज पूरी चढ़ दे बस इन्ना ही कहूंगी कि सब ने धूरी दे विच स्टेट लेवल ते पंजाब लेवल ते वर्ल्ड लेवल ते डॉटर्स नू एक बंदा सम्मान दिता है एक बार जोरदार तालियां संदीप सर ले एक बार जोरदार तालियां अपने आप ले यू आर सो लकी कि घर ना उठ के तुसी इत्थे बैठे हुए हो ते आज दे दिन नू सेलिब्रेट कर रहे हो सो साडे विचार अपना समा कढ़िया है इन्हां बच्चियां दे लई इस प्रोग्राम दे विच शिरकत कीती है सो डॉक्टर संदीप चोत फाउंडर ने जिहड़े कि संस्था परिवर्तन नवासिया गया है परमात्मा दी रजा दे नाल क्योंकि मेंबर्स हमेशा ही अपने बिजी शेड्यूल दे विच्चों सारे किन्ने ही जॉब करते हैं किन्ने दा एग्रीकल्चर करते हैं कोई प्राइवेट जॉब करता है पर परमात्मा ने रब ने समर्था बख्शी है सारे नू जीवन की यात्रा अपने जीवन के सफर पूरा करके इस दुनिया अलविदा कहता है उसकी अंतिम आई सिंसियरली थैंक्स आवर स्पेशल स्पेशल चीफ गेस्ट फ्रॉम कोर ऑफ माई हार्ट behalf of modern team parivartan daughters day world daughter day tiyan da din so sade pure sangeetak nu bahut bahut badhaiyan ਇੱਕ ਵਾਰੀ ਖੁੱਲ ਕੇ ਦਾੜੀ ਲਾ ਦਿਓ ਆਪਣੇ ਲਈ ਆਪਣੇ ਪਰਮਾਤਮਾ ਦੇ ਲਈ ਆਪਣੀਆਂ ਧੀਆਂ ਦੇ ਲਈ ਆਪਣੇ ਮਾਪਿਆਂ ਦੇ ਲਈ ਖੁੱਲ ਕੇ ਦਾੜੀ ਖੁਦ ਕਹਾਣੀ ਨੂੰ ਸੁਣ ਕੇ ਵਾਕਈ ਦਿਲ ਦੇ ਵਿੱਚ ਇੱਕ ਉਮੰਗ ਜਾਗੀ ਕਿ ਉਹਨੂੰ ਯਾਦ ਕਰਕੇ ਗੱਲ ਬਾਤ ਦਾ ਸਿਲਸਿਲਾ ਤੋਰੀਏ ਜੀ ਜੋੜੀਏ ਜੀ
मैं हां बाल अनजान बिना कविता ज्ञान लाया चरना मैं ध्यान मैनू ला दो पार जी मैनू ला दो पार जी सब संगता के चरना मैं नमस्कार जी सब संगता के चरना मैं नमस्कार जी बहुत बहुत मुबारक पहला अस ये सोचा कि अमरीक मैम के कोलों असं रिक्वेस्ट करा कि दो शब्द बोलो ये दो शब्द बोलन तो उस बाद क्योंकि बहुत बिजी शेड्यूल है चले जाए पर फिर मैं देखिए भी एडी वी शख्सियत सिर्फ एस एस पी के बहुत सारे होंगे बट अर्जुन अवार्ड एस एस पी एक ऐसे इलाके चो बठिंडा इलाके चो आके इस तरह वर्ल्ड लैवल एशियन गेम्स कॉमनवैल्थ गेम्स बीजिंग ओलंपिक्स पार्टिसिपेट करना बहुत वड्डी गल है उपरों जो आप किसी यूनिफॉर्म वाले बंदे को देख लें वैसे डर लगता गल करने चेंज करता है डर तो लगता ही है ना ते मैं गल सोची अच साड़िया भैन है साडे दोस्त हैगे है मेरी धियां हैगी है उन्होंने अज एक मौका दिता जाए वो डायरेक्टली अवनीत मैम तो क्वेश्चन पूछ सकन कोई भी क्वेश्चन ये मौके कदे कदे मिलते हैं तो मैं क्या यह मौका से मिस नहीं करते हैं मैं गूगल कर रहा सीगा देखा कि अवनीत का मतलब की होंगे है अवनीत का मतलब होंगे कि हेल्पफुल जरा दूसरे की मदद करता है इस तो वड्डी मदद कोई भी नहीं हो सकती हैगी किसी के टिके हुए हौसले को उठा देना मैं चाहवागा जी गलबात होएगी जिनी भी होएगी कुछ नवा करने की कोशिश कर रहे हैं पहला कोई प्रोग्राम नहीं सी इस चीज़ का पर अचानक बैठे बैठे दिमाग के आया जिन्होंने मैम ने हामी भरी कि आप करते हैं इस तरह गलबात तो शुरुआत करते हैं पहला मैं एक दो क्वेश्चन पूछ लिया ताकि थोड़ा जहा माहौल बन जाए फिर तुम्हारे दिमाग कोई भी क्वेश्चन आता है रेलीवेंट क्वेश्चन क्योंकि सब कुछ पॉसिबल है अवनीत मैम तो मैं पहला क्वेश्चन पूछना चाहना है लाइट मोड तो स्टार्ट कर रहे हैं नॉट वेरी सीरियस क्योंकि सीरियस क्वेश्चन पूछेंगे तो चीजा बहुत सीरियस हो जाए जिंदगी में सीरियस नहीं है ऑलरेडी पुलिस से है सीरियस काम उसे बहुत होंगे रहते हैं जो तुम शूटिंग पहली बार जा रहे थे कि मैं शूटिंग कर रही है अपने हॉबी तो बना रही है बीइंग ए फीमेल तुम की मुश्किलों का सामना करना पाया तो की पॉजिटिव चीजें सी आप बहुत बार कहने के मुश्किल भी सी ये भी कुछ पॉजिटिव भी होएगा तो कि चीजें सी सब तो पहला तो मैं सारी परिवर्तन टीम का संदीप जी का जिन्हें भी डिग्निटरीज बैठे है सारे जो पब्लिक आई हुई है मीडिया का सब नू मेरे वालों बहुत ही प्यार भरी सत श्री अकाल सब नू मैं वर्ल्ड टॉटर्स डे की बधाई दिनी हाँ लोहड़ी की बधाई दिनी हाँ और बहुत ही अच्छा इनिशिएटिव है मैंने इन्होंने दसिया कि किन्ने सालों तो इन्हों की एक सोच एक विजन होंगी है वो विजन इन्नी कामयाब चल रही है सो मैं ये सारे ही बधाई के पात्र है सो पहला तो मेरे वालों सारे ही बहुत सारिया बेस्ट विशेस दूसरा जो सवाल पूछे तुम हाँ जी जब मैं शूटिंग स्टार्ट की सी तो आई थिंक वो 2000 की गल है ईयर 2000 और उस टाइम पे स्पोर्ट इन्नी पॉपुलर नहीं सी शूटर बहुत से अपने कंट्री पर लोग जानते नहीं सी स्पोर्ट को सो मैं शुरू की सी एक पिंड के कॉलेज तो मेरी स्टडी सारी बठिंडा की है पर क्योंकि मेरे मदर जॉब कर लग पे बादल कॉलेज में सो मैं भी एक शहर तो एक पिंड में आके अपनी पढ़ाई की थी पहला तो जो कि पहला ही मेरे लिए थोड़ा एक शौक सीगा मैंने लग्या कि चलो मेरे मदर से इस करके और एक एडवांटेज करके असं उत्थे चले गए कि कोल रह के पढ़ाई हो जाऊगी और जिथे जाना जाके मैं बहुत खुश नहीं सी पर उत्थे ही शूटिंग स्टार्ट हुई उत्थे भी मैं कहूँगी भी किसी का विजन सी भी उन्होंने उत्थे शूटिंग लेके आंदी और उत्थे जो शूटिंग स्टार्ट की तो मेरे पेरेंट्स ने भी बड़े आप ही मैंने कहा कि नवी स्पोर्ट है तू ट्राई कर सो मैंने पहली गल तो मैं बहुत खुशकिस्मत समझती हूँ अपने आप को कि मैं मेरा बर्थ एवं दी फैमिली च होया है मेरी माँ बाप ने मेरी परवरिश
इन्नी चंगी तरह की है कि उन्होंने कदे मैनू समझ मतलब मैनू फील ही नहीं होया कि वितकरा भी कोई चीज होंगी है। जिवें जिवें घर तो बाहर निकली उदों मैनू पता लग्या कि वितकरे भी होंगे। सो अपने परिवार च मेरे घर च मैनू कदे वितकरे का सामना नहीं करना पिया या कीमेल होंदियां कोई जो डिसएडवांटेजेस होंदियां उहदा सामना नहीं करना पिया। सो पेरेंट्स ने मैनू सपोर्ट किया, बहुत मोटिवेट किया। मुश्किलां उदों इह सीगियां कि स्पोर्ट पॉपुलर नहीं सी और लोग जानते नहीं सी, तो इंफ्रास्ट्रक्चर नहीं सी, बहुत सारिया जो टेक्निकल इशूज होंगे हैं किसी भी स्पोर्ट में वो सीगियां। और उसके नाल नाल जदों किसी किते जाना तो लोग समझते से कि कोई म्यूजिक वाले हों, क्योंकि इस तरह वड्डे वड्डे राइफल के बॉक्सिस होंगे सी, तो उन्होंने लगता सी कि असं भी कोई म्यूजिक वाले या इवें दी कोई शूटिंग करन जा रहे हैं या गाउण वाले हैं, या समझ नहीं सी आउंदी लोगों भी स्पोर्ट भी हो सकती है। कई बार रिश्तेदार भी कह देंदे सी भी ये तुसीं अपनी बेटी नूं जो करवा रहे हो इहदा फायदा की हैगा। सो हुण तां एक बहुत चेंज हो गया पिछले 20-25 सालां विच, सिनेरियो पूरा चेंज हो गया। अज आके पुछदे आ वी असीं किवें करवाउणी है। सो एक होर टाइम सी जदों कहिंदे सी वी तुसीं क्यों करवा रहे हो, इहदे फायदे की होणगे। सो इस तरह दीआं तुसीं मुश्किलां, इहनां नूं मुश्किलां दा नाम नहीं दऊंगी मैं। आई थिंक कोई भी नवीं चीज़ दी जदों शुरुआत हुंदी है तां हर कोई झिझकदा हैगा, झिझक हुंदी है। सो झिझक हुंदी है समाज विच उस टाइम ते, पर आई थिंक हुण बहुत कुछ चेंज हो गया। सो उहदे लई वी मैं खुशकिस्मत समझदी हाँ कि पेरेंट्स बहुत प्रोग्रेसिव हो गए अपनियां बेटियां नूं लै के। आपां बेटियां दीआं लोहड़ियां भी मनाउंदे हाँ, हर फील्ड विच बेटियां नूं प्रमोट करदे हाँ। सो इस तरह दीआं छोटियां मोटियां मुश्किलां उहनां नूं मैं मुश्किलां नहीं समझदी, उहनां नूं मैं समझदी हाँ कि ਗੋਲਡ ਜਿੱਤਿਆ ਜਾਂ ਅਸੀਂ ਕਾਮਨਵੈਲਥ ਵਾਸਤੇ ਮੈਡਲ ਜਿੱਤਿਆ, ਉਸ ਤੋਂ ਓਲੰਪਿਕਸ ਵਾਸਤੇ ਕੁਆਲੀਫਾਈ ਕੀਤਾ, ਤਾਂ ਇੱਕ ਖੁਸ਼ੀ ਜੀ ਹੁੰਦੀ ਹੈਗੀ ਹੈ। ਉਹਦੀ ਖੁਸ਼ੀ ਸੀਗੀ ਤਾਂ ਤੁਸੀਂ ਮਾਪਿਆਂ ਨਾਲ ਕਿਵੇਂ ਸਾਂਝਾ ਕੀਤੀ, ਉਹਨੇ ਕਿਵੇਂ ਉਸ ਨੂੰ ਐਕਸਾਈਟਮੈਂਟ ਨੂੰ ਅਬਜ਼ੋਰਬ ਕੀਤਾ? ਮੇਰੀਆਂ ਦੋ ਬੇਟੀਆਂ ਹੈਗੀਆਂ, ਮੈਨੂੰ ਲੱਗਦਾ ਜਦੋਂ ਸੁਪਨੇ ਹਰ ਇੱਕ ਮਾਪ ਦਾ ਇਹੀ ਹੁੰਦਾ ਨਾ ਵੀ ਮੇਰੀਆਂ ਬੇਟੀਆਂ ਕੁਛ ਕਰਨ, ਅਤੇ ਜਦੋਂ ਉਹ ਹਾਈਐਸਟ ਲੈਵਲ ਦੁਨੀਆਂ ਦਾ ਸਪੋਰਟਸ ਦਾ ਸਾਰਾ ਵੱਡਾ ਰੰਗ ਮੰਚ ਹੈਗਾ, ਓਲੰਪਿਕਸ ਉਸ ਪਾਰਟੀਸਪੇਟ ਕਰਦੇ ਹੈਗੇ ਆ, ਕਾਮਨਵੈਲਥ ਦੇ ਵਿੱਚ ਆਪਾਂ ਮੈਡਲ ਜਿੱਤ ਕੇ ਆਉਂਦੇ ਹੈਗੇ ਹਾਂ, ਉਸ ਤੋਂ ਬਾਅਦ ਇੰਡੀਆ ਦੇ ਸਪੋਰਟਸ ਦਾ ਵਨ ਦਾ ਹਾਈਐਸਟ ਜਿਹੜਾ ਅਵਾਰਡ ਹੈਗਾ ਅਰਜੁਨ ਅਵਾਰਡ ਉਹ ਮਿਲਿਆ ਹੈਗਾ, ਤਾਂ ਮੈਂ ਚਾਹੁੰਦਾ ਹੈਗਾ ਉਹ ਇੰਸਪੀਰੇਸ਼ਨ ਆਫ ਵਰਡਸ ਤੁਹਾਡੇ ਪੇਰੈਂਟਸ ਦੇ ਉਹ ਸੁਣਨਾ ਚਾਹੁੰਦਾ। ਬੈਕ ਟੂ ਮੈਮਰੀਜ਼। ਹਾਂਜੀ, ਮੇਰੇ ਪੇਰੈਂਟਸ ਨੇ ਪਹਿਲੀ ਗੱਲ ਤਾਂ ਕਦੇ ਵੀ ਕਿਸੇ ਚੀਜ਼ ਦਾ ਮੇਰੇ 'ਤੇ ਪ੍ਰੈਸ਼ਰ ਨਹੀਂ ਸੀ ਪਾਇਆ। ਜਦੋਂ ਮੇਰੀ ਸਿਲੈਕਸ਼ਨ ਹੋਈ ਸੀ ਕਾਮਨਵੈਲਥ ਗੇਮਸ ਲਈ, ਪਹਿਲਾ ਮੇਰਾ ਵੱਡਾ ਕੰਪੀਟੀਸ਼ਨ ਸੀਗਾ, ਤਾਂ ਉਦੋਂ ਵੀ ਕਿਉਂਕਿ ਮੈਂ ਬਹੁਤ ਯੰਗ ਸੀਗੀ, ਬਹੁਤ ਨਵੀਂ ਸ਼ੂਟਰ ਸੀਗੀ, ਤਾਂ ਉਦੋਂ ਕਈਆਂ ਨੂੰ ਉਹ ਵੀ ਡਾਊਟ ਸੀਗੇ ਵੀ ਪਹਿਲੀ ਵਾਰੀ ਇੰਨੇ ਵੱਡੇ ਸਟੇਜ 'ਤੇ ਕਿਤੇ ਮੈਡਲ ਹੀ ਨਾ ਖਰਾਬ ਹੋ ਜਾਏ ਇੰਡੀਆ ਦਾ। ਸੋ ਪਰ ਮੇਰੇ ਪੇਰੈਂਟਸ ਨੇ ਮੈਨੂੰ ਤਾਂ ਬਿਲਕੁਲ ਪ੍ਰੈਸ਼ਰ ਨਹੀਂ ਪਾਇਆ, ਬਲਕਿ ਨਾ ਹੀ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਤੂੰ ਜਿੱਤ ਕੇ ਹੀ ਆਉਣਾ, ਉਹਨਾਂ ਨੇ ਬਸ ਮੇਰੀ ਸਪੋਰਟ ਕਰਦੇ ਰਹੇ। ਔਰ ਆਈ ਥਿੰਕ ਉਹ ਇੱਕ ਜੋ ਪੇਰੈਂਟ ਦੀ ਸਪੋਰਟ ਹੁੰਦੀ ਹੈ, ਮੈਨੂੰ ਲੱਗਦਾ ਉਸ ਟਾਈਮ 'ਤੇ ਤੁਹਾਨੂੰ ਸਮਝ ਨਹੀਂ ਸਕਦੇ ਜਦੋਂ ਤੱਕ ਆਪਾਂ ਖੁਦ ਪੇਰੈਂਟ ਨਹੀਂ ਬਣ ਸਕਦੇ। ਸੋ ਅੱਜ ਮੇਰੇ ਵੀ ਇੱਕ ਡੋਟਰ ਹੈ, ਸੋ ਮੈਨੂੰ ਪਤਾ ਕਿ ਉਹਨਾਂ ਨੇ ਉਸ ਟਾਈਮ ਕੀ ਮਹਿਸੂਸ ਕੀਤਾ ਹੋਣਾ। ਤਾਂ ਜਦੋਂ ਮੈਂ ਜਿੱਤੀ ਸੀਗੀ ਉਦੋਂ ਵੀ ਕਿਉਂਕਿ ਮੈਂ ਆਲਰੇਡੀ ਉੱਥੇ ਸੀ, ਦੂਸਰੇ ਕੰਟਰੀ ਵਿੱਚ ਸੀਗੀ ਜਿੱਥੇ ਅਸੀਂ ਮੈਡਲ ਲਿਆ ਸੀਗਾ, ਔਰ ਟਾਈਮ ਦਾ ਬੜਾ ਡਿਫਰੈਂਸ ਸੀਗਾ। ਉਸ ਸਵੇਰੇ ਉੱਠ ਕੇ ਉਹਨਾਂ ਨੂੰ ਦੇਖਿਆ ਕਿ ਉਸ ਟਾਈਮ 'ਤੇ ਲਾਈਵ ਨਹੀਂ ਸੀ ਆਇਆ, ਪਰ ਉਹਨੇ ਦੇਖਿਆ ਕਿ ਮੈਡਲ ਆ ਗਿਆ, ਫਿਰ ਨਿਊਜ਼ ਆਉਣ ਲੱਗਿਆ, ਅਤੇ ਬਹੁਤ ਖੁਸ਼ ਸੀ। ਉਹਨਾਂ ਨੇ ਮੈਨੂੰ ਬਸ ਫੋਨ ਕੀਤਾ, ਔਰ ਕਿਉਂਕਿ ਉਸ ਤੋਂ ਬਾਅਦ ਮੈਂ ਅਗਲੇ ਕੰਪੀਟੀਸ਼ਨ 'ਤੇ ਜਾਣਾ ਸੀ, ਉਹ ਵੀ ਉਨਾ ਹੀ ਇੰਪੋਰਟੈਂਟ ਸੀਗਾ, ਤਾਂ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਅਸੀਂ ਬਹੁਤ ਖੁਸ਼ ਹਾਂ, ਵਧਾਈ ਦਿੱਤੀ ਮੈਨੂੰ, ਔਰ ਪਿੱਛੋਂ ਇੱਥੇ ਬਹੁਤ ਖੁਸ਼ੀਆਂ ਸੈਲੀਬ੍ਰੇਟ ਉਹਨਾਂ ਨੇ ਕੀਤੀਆਂ। ਸੋ ਉਹਨਾਂ ਨੇ ਮੇਰੇ 'ਤੇ ਵੀ ਕੋਈ ਇੰਨਾ ਉਹ ਨਹੀਂ ਕੀਤਾ ਕਿ ਨਾ ਕਿ ਮੇਰੇ 'ਤੇ ਹੋਰ ਪ੍ਰੈਸ਼ਰ ਨਾ ਪੈ ਜਾਏ। ਸੋ ਬਹੁਤ ਹੀ ਮੈਂ ਕਹਿੰਦੀ ਹਾਂ ਵੀ ਬਹੁਤ ਸੈਂਸਿਟਿਵਲੀ ਉਹਨਾਂ ਨੇ ਮੇਰੀ ਜਿੱਤ ਨੂੰ ਵੀ ਹਮੇਸ਼ਾ ਇਹ ਨਹੀਂ ਮੇਰੇ ਸਿਰ 'ਤੇ ਨਹੀਂ ਚੜ੍ਹਨ ਦਿੱਤਾ ਕਦੇ, ਔਰ ਮੇਰੀ ਹਾਰ ਵਿੱਚ ਉਹਨਾਂ ਨੇ ਮੈਨੂੰ ਹਮੇਸ਼ਾ ਹੌਸਲਾ ਦਿੱਤਾ। ਸੋ ਬਹੁਤ ਹੀ ਹਰ ਸਿਚੁਏਸ਼ਨ ਵਿੱਚ ਬੜੀ ਹੀ ਅੱਛੀ ਤਰ੍ਹਾਂ ਮੇਰੇ ਪੇਰੈਂਟਸ ਨੇ ਮੇਰਾ ਸਾਥ ਦਿੱਤਾ ਹੈ, ਚਾਹੇ ਉਹ ਕੁਛ ਕਿਹਾ ਹੋਵੇ ਜਾਂ ਬਿਨਾਂ ਕਹੇ ਹੋਵੇ। ਗ੍ਰੇਟ। ਅੱਜ ਜਦੋਂ ਕੁੜੀਆਂ ਨੂੰ ਆਪਾਂ ਸਵੇਰੇ ਸਵੇਰੇ ਨਵਜੰਮੀਆਂ ਕੁੜੀਆਂ ਨੂੰ ਦੇ ਰਹੇ ਸੀਗੇ, ਆਪਾਂ ਕੁਛ ਸਨਮਾਨਿਤ ਕਰ ਰਹੇ ਸੀ, ਮੇਰੇ ਦਿਮਾਗ 'ਚ ਉਹ ਵੀ ਆ ਰਿਹਾ ਸੀਗਾ, ਇਹਨਾਂ ਦੇ ਵਿੱਚੋਂ ਵੀ ਤਾਂ ਕੋਈ ਅਮਰੀਤ ਨਿਕਲ ਸਕਦੀ ਹੈਗੀ, ਇਹਨਾਂ ਵਿੱਚੋਂ ਵੀ ਕੋਈ SSP ਬਣ ਸਕਦੀ ਹੈਗੀ ਹੈ। ਸਿਰਫ ਫਰਕ ਇੰਨਾ ਹੈਗਾ ਉਹਨਾਂ ਨੂੰ ਪੰਖ ਦੇਣ ਦੀ, ਉਹਨਾਂ ਸਪੋਰਟ ਕਰਨ ਦੀ, ਉਹਨਾਂ ਨੂੰ ਸਿਰਫ ਕਹਿਣ ਦੀ ਆਈ ਲਵ ਯੂ, ਤੇਰੇ ਸਾਨੂੰ ਭਰੋਸਾ ਹੈਗਾ ਕਿ ਜਦੋਂ ਕੁਛ ਗਲਤ ਹੁੰਦਾ ਹੈਗਾ ਤਾਂ ਉਹਨਾਂ ਦਾ ਜਾਂ ਕੁਛ ਫੇਲੀਅਰ ਹੁੰਦਾ ਹੈਗਾ ਤਾਂ ਉਹਨਾਂ ਨੇ ਸਪੋਰਟ ਕਰਨ ਦੀ। ਅਤੇ ਮੈਂ ਅਤੇ ਸ਼ਰਮਾ ਜੀ ਵੀ ਇਹੀ ਗੱਲ ਕਰ ਰਹੇ ਸੀਗੇ ਜਦੋਂ ਬੈਠੇ ਹੋਏ ਸੀ, ਸ਼ਰਮਾ ਜੀ ਦੇ ਦੋ ਬੇਟੀਆਂ ਹੈਗੀਆਂ ਸਾਡਾ 2D ਗਰੁੱਪ ਹੈਗਾ ਜੀ, 2D ਗਰੁੱਪ ਦੁਨੀਆਂ ਦਾ ਸਾਰਾ ਲੱਕੀ ਗਰੁੱਪ ਹੈਗਾ, ਅਸੀਂ ਉਹਦੇ ਮੰਨਦੇ ਹੈਗੇ, ਲੱਕੀ ਲੋਕ ਇਹ ਚੈਂਪੀਅਨ ਹੁੰਦੇ ਹੈਗੇ। ਅਤੇ
ਅਸੀਂ ਗ੍ਰਾਫ ਨੂੰ ਦੇਖ ਰਹੇ ਸੀ ਜਿਵੇਂ ਇੱਕ ਬੇਟੀ ਹੁੰਦੀ ਹੈ ਨਾ ਗ੍ਰਾਫ ਇੱਥੇ ਜੇ ਹੁੰਦਾ ਹੈਗਾ ਲੋਕਾਂ ਦੇ ਦੋ ਕੁੜੀ ਹੋਈ ਕੁੜੀ ਆ ਗਈ ਫਿਰ ਜ਼ਿੰਦਗੀ ਦਾ ਅਤੇ ਪ੍ਰੋਫੈਸ਼ਨ ਦਾ ਗ੍ਰਾਫ ਹੈ ਉੱਪਰ ਇਕਦਮ ਜਾਂਦਾ ਸਾਡੇ ਦੋਨਾਂ ਦੀ ਸਟੋਰੀ ਸੇਮ ਹੀ ਹੈਗੀ ਹੈ ਤਾਂ ਕਰਕੇ ਕੁੜੀਆਂ ਹੋਣ ਤਾਂ ਇਹ ਨਾ ਆਖਿਆ ਕਰੋ ਪੱਥਰ ਹੋ ਗਿਆ ਜਾਂ ਕੁਛ ਹੋਰ ਹੋ ਗਿਆ ਆਖਿਆ ਕਰੋ ਸਾਡੀ ਲਾਈਫ 'ਚ ਕੋਈ ਨਵਾਂ ਜੀਵ ਆਇਆ ਹੈਗਾ ਜ਼ਿੰਦਗੀ ਉੱਪਰ ਜਾਣ ਵਾਲੀ ਹੈਗੀ ਸਾਡਾ ਗਰੋਥ ਉੱਪਰ ਜਾਣ ਵਾਲੀ ਹੈਗੀ ਹੈ ਬਹੁਤ ਫਰਕ ਪੈਂਦਾ ਬਹੁਤ ਸਾਰੀਆਂ ਗੱਲਾਂ ਅਸੀਂ ਪਿੱਛੇ ਵੀ ਕਰਕੇ ਹੱਟੇ ਸੀਗੇ ਰਜਾ ਹੀਰ ਨਾਲ ਹੋਰ ਸਾਰਿਆਂ ਨਾਲ ਤਾਂ ਮੈਮ ਨੈਕਸਟ ਕੁਐਸਚਨ ਮੇਰਾ ਜਿਹੜਾ ਹੈਗਾ ਉਹ ਉਸ ਤੋਂ ਬਾਅਦ ਆਪਾਂ ਆਡੀਅੰਸ ਦੇ ਕੁਐਸਚਨ ਲਵਾਂਗੇ ਆਪਣੇ ਉਹ ਕੁਐਸਚਨ ਦਿਮਾਗ ਸੋਚ ਕੇ ਰੱਖਿਓ ਕਿ ਤੁਸੀਂ ਕੀ ਪੁੱਛਣਾ ਚਾਹੁੰਦੇ ਹੈਗੇ ਆ ਕਈ ਵਾਰ ਆਪਣਾ ਪੁੱਛ ਨਹੀਂ ਪਾਉਂਦੇ ਡਰ ਲੱਗਦਾ ਹੈਗਾ ਡਰਿਓ ਨਾ ਮੈਮ ਤਾਂ ਮੈਂ ਵੀ ਸ਼ਾਇਦ ਮੈਂ ਇਹਨਾਂ ਦਾ ਸੋਸ਼ਲ ਮੀਡੀਆ ਹੈਂਡਲ ਨਹੀਂ ਦੇਖਿਆ ਹੁੰਦਾ ਮੈਂ ਵੀ ਸ਼ਾਇਦ ਇਸ ਤਰ੍ਹਾਂ ਬੈਠ ਨਾ ਪਾਉਂਦਾ ਫਿਰ ਲੱਗਦਾ ਚਲੋ ਠੀਕ ਹੈ ਦੋ ਮਿੰਟ ਉਸ ਤਰ੍ਹਾਂ ਦੀ ਇਮੇਜ ਬਣੀ ਹੁੰਦੀ ਹੈ ਨਾ ਕੜਕ ਜਿਹੇ ਹੁੰਦੇ ਆ ਗੁੱਸੇ ਵਾਲੇ ਹੁੰਦੇ ਆ ਪਰ ਮੈਂ ਦੇਖਿਆ ਤਾਂ ਗੱਲਾਂ ਕਰਦੇ ਹੈਗੇ ਆ ਆਪਣੀ ਸਵੇਰ ਕਿਵੇਂ ਸ਼ੁਰੂ ਕਰਨੀ ਚਾਹੀਦੀ ਹੈਗੀ ਹੈ ਕਿਸ ਤਰ੍ਹਾਂ ਆਪਣੇ ਨੂੰ ਪੋਜ਼ਿਟਿਵ ਰੱਖਣਾ ਚਾਹੀਦਾ ਹੈਗਾ ਕਿਵੇਂ ਛੋਟੇ ਛੋਟੇ ਗੋਲ ਰੱਖਣੇ ਚਾਹੀਦੇ ਹੈਗੇ ਆ ਮੈਂ ਕਿਹਾ ਇਹਨਾਂ ਦੀ ਗੱਲ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈਗੀ ਹੈ ਜਿਹੜੀਆਂ ਗੱਲਾਂ ਮੋਟੀਵੇਟ ਕਰਨ ਸਾਰਿਆਂ ਨੂੰ ਹੁਣ ਤੱਕ ਸਾਨੂੰ ਛੋਟੇ ਗੱਲਾਂ ਮਿਲ ਰਹੀਆਂ ਹੋਣਗੀਆਂ ਮੈਮ ਸਿੱਖੋ ਮੈਂ ਇੱਕ ਕੁਐਸਚਨ ਹੋਰ ਪੁੱਛਣਾ ਚਾਹੁੰਦਾ ਹੈਗਾ ਤੁਸੀਂ ਹੁਣ ਜ਼ਿੰਦਗੀ ਦੇ ਮੁਕਾਮ ਹਾਸਿਲ ਕਰ ਲਏ ਜਿਹੜੇ ਆਪਣੇ ਸਮਾਜ ਦੇ ਵਿੱਚ ਹੁੰਦੇ ਹੈਗੇ ਆ ਮੁਖੀ ਹੁੰਦੇ ਹੈਗੇ ਆ ਪੜ੍ਹ ਲਿਖ ਜਾਓ ਨੌਕਰੀ ਲੈ ਲਓ ਸ਼ਾਦੀ ਕਰ ਲਓ ਬੱਚੇ ਹੋ ਜਾਣ ਉਹ ਮੋਸਟਲੀ ਤੁਸੀਂ ਮੁਕਾਮ ਜਿਹੜੇ ਹੈਗੇ ਆ ਇੱਕ ਟੌਪ ਲੈਵਲ ਦੇ ਹੈਗੇ ਯੂਅਰ ਇੰਸਪੀਰੇਸ਼ਨ ਫਾਰ ਮੈਨੀ ਨਾਓ ਯੂਅਰ ਇੰਸਪਾਇਰਿੰਗ ਮੈਨੀ ਤਾਂ ਤੁਸੀਂ ਕੁਛ ਐਸਾ ਕੁਛ ਸੋਚਿਆ ਹੈਗਾ ਜਾਂ ਐਸਾ ਕੁਛ ਕਰ ਰਹੇ ਹੈਗੇ ਆ ਜਿਸ ਦੇ ਦੁਆਰਾ ਜਿਹੜੀ ਆ ਪੰਜਾਬ ਦੀਆਂ ਲੜਕੀਆਂ ਹੈਗੀਆਂ ਦੇਸ਼ 'ਚ ਲੜਕੀਆਂ ਹੈਗੀਆਂ ਜਾਂ ਜਿੱਥੇ ਤੁਸੀਂ ਕੰਮ ਕਰ ਰਹੇ ਹੈਗੇ ਉਹਨਾਂ ਨੂੰ ਰੈਗੂਲਰ ਟਾਈਮ 'ਤੇ ਤੁਹਾਨੂੰ ਇੱਕ ਤਰ੍ਹਾਂ ਜਿਵੇਂ ਹੁੰਦਾ ਨਹੀਂ ਵੀ ਗੋਦ ਲੈ ਰਹੇ ਹੈਗੇ ਗੋਦ ਮਤਲਬ ਇੰਸਪੀਰੇਸ਼ਨ ਦੇ ਰਹੇ ਹੈਗੇ ਮੈਂ ਇਹਨਾਂ ਰਿਸਪੋਂਸਿਬਲ ਲੈਣੀ ਹੈਗੀ ਆਈ ਵਿਲ ਚੈੱਕ ਵੀ ਇਹਨਾਂ ਸੌਕੜੀਆਂ ਨੂੰ ਮੈਂ ਦੇਖਾਂਗੀ ਇਹਨਾਂ ਨੂੰ ਅੱਗੇ ਤੱਕ ਕਰਨਾ ਹੈਗਾ ਕਿ ਕੁਛ ਐਸੀ ਪੋਸੀਬਿਲਿਟੀ ਜਾਂ ਐਸਾ ਕੁਛ ਮੈਂ ਦੇਖਿਆ ਸੋਸ਼ਲ ਮੀਡੀਆ 'ਤੇ ਹਰ ਜਗ੍ਹਾ 'ਤੇ ਜਾ ਕੇ ਗੱਲਬਾਤ ਕਰਦੇ ਹੈਗੇ ਕਿ ਕੁਛ ਐਸਾ ਕੁਛ ਹੈਗਾ ਜਿਹੜੇ ਰੈਗੂਲਰ ਸੀ ਇੰਸਪਾਇਰ ਕਰਨ ਦਾ ਕੁਛ ਵਿਜ਼ਨ ਹੋਵੇ ਜੀ ਹਾਂ ਬਿਲਕੁਲ ਹੈਗਾ ਪਰ ਮੈਂ ਉਸਨੂੰ ਉਸ ਬਾਰੇ ਹੋਰ ਡੂੰਘਾਈ ਨਾਲ ਸੋਚਣਾ ਚਾਹੁੰਦੀ ਕਿਉਂਕਿ ਇੱਕ ਤਾਂ ਹੁੰਦਾ ਵੀ ਆਪਾਂ ਕਹਿਤਾ ਵੀ ਅਸੀਂ 5 ਬੱਚਿਆਂ ਨੂੰ ਅਡੋਪਟ ਕਰ ਲਿਆ ਉਹਨਾਂ ਦੀ ਪੜ੍ਹਾਈ ਦਾ ਪੈਸਾ ਦੇਤਾ ਜਾਂ ਕੁਛ ਸਪੋਂਸਰ ਕਰਤਾ ਤਾਂ ਮੇਰੀ ਸੋਚ ਇਹ ਵੀ ਜਦੋਂ ਤੁਸੀਂ ਕੁਛ ਕਰਨਾ ਹੀ ਹੈ ਤਾਂ ਉਹਦੇ ਵਿੱਚ ਪੂਰਾ ਇਨਵੋਲਵ ਹੋ ਕੇ ਕਰੋ ਮੇਰਾ ਅੱਜ ਦੇ ਟਾਈਮ 'ਤੇ ਮੇਰੀ ਜੋਬ ਇਸ ਤਰ੍ਹਾਂ ਦੀ ਹੈ ਕਿ ਮੈਂ 100% ਨਹੀਂ ਦੇ ਸਕਦੀ ਔਰ ਮੈਨੂੰ ਫਿਰ ਤਸੱਲੀ ਨਹੀਂ ਹੁੰਦੀ ਅਗਰ ਤੁਸੀਂ 100% ਨਹੀਂ ਦੇ ਸਕਦੇ ਸੋ ਇਹ ਵਿਜ਼ਨ ਜ਼ਰੂਰ ਹੈਗਾ ਕਿ ਕੁਛ ਨਾ ਕੁਛ ਇਸ ਤਰ੍ਹਾਂ ਕੀਤਾ ਜਾਏ ਪਰ ਉਹਦੇ ਵਿੱਚ ਇਹ ਹੈ ਕਿ ਤੁਸੀਂ ਹਰ ਜਿੱਥੇ ਵੀ ਤੁਸੀਂ ਜਾਓ ਉੱਥੇ ਕੁਛ ਐਵੇਂ ਦੀ ਚੀਜ਼ ਕਰਕੇ ਆਓ ਕਿ ਉੱਥੇ ਤੁਸੀਂ ਆਪਣੇ ਛਾਪ ਛੱਡ ਕੇ ਆਓ ਉੱਥੋਂ ਕੋਈ ਬੱਚਾ ਵੀ ਤੁਹਾਡੇ ਤੋਂ ਇੰਸਪਾਇਰ ਹੁੰਦਾ ਹੈ ਜਿਸ ਨੂੰ ਤੁਸੀਂ ਗੱਲਬਾਤ ਕਰਕੇ ਇੰਸਪਾਇਰ ਕਰ ਸਕਦੇ ਹੋ ਆਈ ਥਿੰਕ ਉਹ ਵੀ ਮੈਨੂੰ ਬਹੁਤ ਅੱਛਾ ਲੱਗਦਾ ਹੈਗਾ ਪਰ ਇਹਦੇ ਵਿੱਚ ਇਹ ਹੈ ਕਿ ਜਦੋਂ ਤੁਸੀਂ ਕੁਛ ਕਰਨਾ ਚਾਹੁੰਦੇ ਹੋ ਕੋਈ ਸਪੈਸ਼ਲ ਕੋਈ ਤੁਸੀਂ ਟਾਸਕ ਲੈ ਕੇ ਜਾਂ ਟਾਰਗੇਟ ਲੈ ਕੇ ਕੁਛ ਕਰਨਾ ਚਾਹੁੰਦੇ ਹੋ ਤਾਂ ਆਈ ਥਿੰਕ ਉਹਦੇ ਵਿੱਚ ਤੁਹਾਨੂੰ ਬਹੁਤ ਡੀਪ ਸੋਚਣਾ ਚਾਹੀਦਾ ਹੈ ਪਰ ਕਈ ਕੁਛ ਲੋਕ ਸਿਰਫ ਵੈਸੇ ਹੀ ਦਿਖਾਵੇ ਨੂੰ ਵੀ ਸ਼ੁਰੂ ਕਰ ਦਿੰਦੇ ਆ ਸੋ ਮੈਨੂੰ ਇਹ ਹੈ ਕਿ ਜਦੋਂ ਵੀ ਮੈਂ ਇਹ ਚੀਜ਼ ਬਾਰੇ ਸੋਚਾਂ ਉਹ ਚਾਹੇ ਛੋਟੀ ਹੋਵੇ ਪਰ ਉਹਦਾ ਬੈਨੀਫਿਟ ਜਾਂ ਉਹਦਾ ਜਿਹੜਾ ਲੌਂਗ ਟਰਮ ਰਿਜ਼ਲਟ ਅੱਛਾ ਹੋਣਾ ਚਾਹੀਦਾ ਸੋ ਇਹ ਜ਼ਰੂਰ ਮੇਰੀ ਵਿਜ਼ਨ ਹੈਗੀ ਹੈ ਕਿ ਲੜਕੀਆਂ ਲਈ ਕੁਛ ਖਾਸ ਕੀਤਾ ਜਾਏ ਅਸੀਂ ਛੋਟੇ ਛੋਟੇ ਐਫਰਟਸ ਵੀ ਕਰਦੇ ਹਾਂ ਜਿਸ ਤਰ੍ਹਾਂ ਕਈ ਵਾਰੀ ਅਸੀਂ ਸੈਲਫ ਡਿਫੈਂਸ ਕੈਂਪਸ ਲਗਵਾਏ ਹੈਗੇ ਆ ਉਸ ਤਰ੍ਹਾਂ ਦੇ ਛੋਟੇ ਛੋਟੇ ਐਫਰਟਸ ਜਾਂ ਕਿਤੇ ਕੁਛ ਜਾਓ ਤਾਂ ਜਿੱਥੇ ਬੱਚਿਆਂ ਨੂੰ ਇੰਸਪਾਇਰ ਕਰਨਾ ਮੋਟੀਵੇਟ ਕਰਨਾ ਅਸੀਂ ਕੱਲ੍ਹ ਹੁਣ ਮਲੇਰਕੋਟਲਾ ਵੀ ਧੀਆਂ ਦੀ ਲੋਹੜੀ ਸੈਲੀਬ੍ਰੇਟ ਕਰ ਰਹੇ ਹਾਂ ਸੋ ਉੱਥੇ ਜਿਹੜੇ ਬੱਚਿਆਂ ਨੇ ਅੱਛੀਆਂ ਸਪੋਰਟਸ ਵਿੱਚ ਪੜ੍ਹਾਈ ਵਿੱਚ ਅੱਛੀਆਂ ਅਚੀਵਮੈਂਟਸ ਕੀਤੀਆਂ ਸੋ ਉਹਨਾਂ ਨੂੰ ਅਸੀਂ ਕੁਛ ਨਾ ਕੁਛ ਦੇ ਰਹੇ ਹਾਂ ਉਹਨਾਂ ਨੂੰ ਇੰਸਪਾਇਰ ਕਰ ਰਹੇ ਹਾਂ ਸੋ ਜਿੱਥੇ ਤੁਹਾਨੂੰ ਜੋ ਪੋਸੀਬਲ ਹੈਗਾ ਆਈ ਥਿੰਕ ਉਹ ਕਰ ਦੇਣਾ ਚਾਹੀਦਾ ਬੜਾ ਵੱਡਾ ਸੋਚਾਂਗੇ ਤਾਂ ਉਹ ਪੋਸੀਬਲ ਨਹੀਂ ਹੁੰਦਾ ਸੋ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਇੰਸਪਾਇਰ ਕਰ ਰਹੇ ਹਾਂ ਬਿਲਕੁਲ ਛੋਟੇ ਛੋਟੇ ਨਾਲੇ ਬਹੁਤ ਵੱਡੇ ਮਹਿਲ ਬਣਦੇ ਹੈਗੇ ਛੋਟੇ ਛੋਟੇ ਨਾਲ ਘੜਾ ਬਣਦਾ ਹੈਗਾ ਤੇ ਛੋਟੇ ਛੋਟੇ ਬੂੰਦਾਂ ਨਾਲ ਹੀ ਸਮੁੰਦਰ ਬਣਦਾ ਹੈਗਾ ਤੇ ਤੁਸੀਂ ਆਲਰੇਡੀ ਇੰਨੇ ਲੋਕਾਂ ਨੂੰ ਇੰਸਪਾਇਰ ਕਰ ਰਹੇ ਹੋ ਬੇਟੀ ਨੂੰ ਇੰਸਪਾਇਰ ਕਰ ਰਹੇ ਮੈਂ ਚਾਹੁੰਦਾ ਹੈਗਾ ਉਸ ਤੋਂ ਪਹਿਲਾਂ ਆਪਾਂ ਅੱਗੇ ਵਧੀਏ ਮਾਈਕ ਆਡੀਅੰਸ ਦੇ ਕੇ ਮੈਂ ਚਾਹੁੰਦਾ ਆਡੀਅੰਸ ਡਾਇਰੈਕਟਲੀ ਕੁਐਸਚਨ ਪੁੱਛੇ ਬੇਟੀਆਂ ਕੁਛ ਵੀ ਦਿਮਾਗ 'ਚ ਆਉਂਦਾ ਹੈਗਾ ਇਹਦਾ ਮੌਕਾ ਫਿਰ ਨਹੀਂ ਮਿਲਦਾ ਹੈਗਾ ਬੱਚਿਓ ਦੋਸਤੋ ਕੁਛ ਵੀ ਦਿਮਾਗ 'ਚ ਆ ਰਿਹਾ ਆਪਣਾ ਹੱਥ ਖੜਾ ਕਰੋ ਮਾਈਕ ਤੁਹਾਡੇ ਕੋਲ ਆਏਗਾ ਜੇ ਕੁਐਸਚਨ ਹੈਗਾ ਤਾਂ ਕੁਐਸਚਨ ਪੁੱਛੋ ਪਲੀਜ਼ ਪਿੱਛੇ ਮਾਈਕ ਦੇਖੋ ਜੀ ਹੱਥ ਖੜਾ ਆਪਣਾ ਹੱਥ ਖੜਾ ਰੱਖੋ ਯੈਸ ਪਲੀਜ਼ ਮਾਈਕ ਪਿੱਛੇ ਪਹੁੰਚਾ ਦਿਓ ਮੈਮ ਜਿਵੇਂ ਬੀਇੰਗ ਅ ਗਰਲ ਜਿਹੜਾ ਤੁਹਾਡਾ ਪ੍ਰੋਫੈਸ਼ਨ ਆ ਬਹੁਤ ਚੈਲੇਂਜਿੰਗ ਭਰਿਆ ਹੁੰਦਾ ਮਤਲਬ ਇੰਸਪੀਰੇਸ਼ਨ ਕਿੱਥੋਂ ਮਿਲੀ ਇਸ ਫੀਲਡ ਵਿੱਚ ਮੈਨੂੰ ਵੀ ਯਾਦ ਨਹੀਂ ਹੈ ਕਿ ਕਿੱਥੋਂ ਮਿਲੀ ਸੀਗੀ ਕਿਉਂਕਿ ਬਹੁਤ ਜਦੋਂ ਮੈਂ ਬਹੁਤ ਛੋਟੀ ਸੀ ਤਾਂ ਮੇਰੇ ਪਰਿਵਾਰ 'ਚ ਵੀ ਮੇਰੇ ਰਿਸ਼ਤੇਦਾਰ IAS ਅਫਸਰ ਸੀਗੇ ਸੋ ਮੈਨੂੰ ਬੜਾ ਅੱਛਾ ਕੰਮ ਕਰਦੇ ਸੀ ਬੜੀ ਤਾਰੀਫ ਕਰਦੇ ਸੀ ਸਾਰੇ ਉਹਨਾਂ ਦੀ ਸ਼ਾਇਦ ਕਿਤੇ ਨੂੰ ਕਿਤੋਂ ਮੈਨੂੰ ਲੱਗਦਾ ਵੀ ਉਸਦਾ ਕੋਈ ਨਾ ਕੋਈ ਇਫੈਕਟ ਮੇਰੇ 'ਤੇ ਰਿਹਾ ਹੋਣਾ
पर इंस्पिरेशन नहीं होंगी। आई थिंक थोड़े अंदर तुसी किस तरह के काम करना चाहते हो, मैनू लोगों नाल जुड़ के काम करना चंगा लगता है। सो एक प्रोफेशन मैनू वो मौका दिंदा है और जो चीज़ा लगती है कि इन्ना असं इतने कॉन्ट्रीब्यूट करके ठीक कर सकते हैं। 100% तो कोई भी परफेक्ट नहीं होंदा, ना ही हो सकता है, मतलब अज के टाइम में आपको एफर्ट्स करने पड़ते हैं। सो एफर्ट्स करने का शौक है थोड़े वर्गियों तो, बहुत बच्चों तो इंस्पिरेशन मिलती है। सो इंस्पिरेशन तो कितों भी मिल सकती है, पर अपने अंदर एक पैशन होना चाहिए। जो अपने अंदर ही पैशन हैगा फिर आप छोटे मोटी चीज़ तो भी आपको इंस्पिरेशन मिलती है। सो आई थिंक जो गोल्स की क्लैरिटी होंगी है तो अपने आप आप उस रस्ते से तुरंत लिए आपको फोकस भी मिल जाता है, इंस्पिरेशन भी मिल जाती है। नेक्स्ट क्वेश्चन, किसी ने होर भी हथ खड़ा किया सी? सस्तीकाल, सब तो पहला मैं मैडम ने कुछ शब्द अपनी पोएट्री से बोलना चाहती हूँ। कौन कहता है कि बड़िया लचार ने कुड़ियाँ, कौन कहता है कि बड़िया लचार ने कुड़िया, ना मारो बिच भुखा दे सिश्ती दियाँ सिरजनहार ने कुड़ियाँ, बावल दी पगड़ी वीरां दी लकड़ी मामां दे गल दा हार ने कुड़ियां, मामां दे गल दा हार ने कुड़ियां। ते इत्थे पहुंचियां मामां दे लई भी दो शब्द ने, कुख जना मैनू मार नी माए सुन लै अंजमी धी दी पुकार नी माए, तू ही इक मेरी अम्मी होर ना मेरा कोई, कुख विच मार ली क्यों मजबूर तू होई, क्यों रही है हार नी माए कुख जना मैनू मार नी माए ਲਾਇਆ ਹੋਵੇਗਾ ਕਿ ਤੁਹਾਡਾ ਮਨ ਕੁਛ ਕਰਨ ਨੂੰ ਕਰਦਾ ਹੋਵੇਗਾ ਕਿ ਤੁਸੀਂ ਇਹ ਫੀਲਡ ਚ ਜਾਣਾ ਜਿਵੇਂ ਤੁਸੀਂ ਪੁਲਿਸ ਡਿਪਾਰਟਮੈਂਟ ਚੋਂ, ਤੇ ਤੁਹਾਨੂੰ ਰੋਕਿਆ ਗਿਆ ਹੋਵੇ ਕਦੇ ਜਾਂ ਸਮਾਜ ਵੱਲੋਂ ਕਹਿ ਲਓ ਜਾਂ ਫੈਮਿਲੀ ਵੱਲੋਂ, ਤੇ ਤੁਸੀਂ ਉਹ ਅੱਗੇ ਹੋ ਕੇ ਕੰਮ ਕੀਤਾ ਹੋਵੇ ਤੇ ਉਹ ਤੁਹਾਡਾ ਪਲ ਹੈ ਜਿਹੜਾ ਉਹ ਤੁਸੀਂ ਜ਼ਰੂਰ ਦੱਸੋ ਜੀ। ਜਦੋਂ ਨਾ ਐਕਚੁਅਲੀ ਤੁਹਾਡੇ ਮਾਂ ਬਾਪ ਤੁਹਾਡੇ ਨਾਲ ਹੁੰਦੇ ਫਿਰ ਸਮਾਜ ਦੀ ਤੁਸੀਂ ਬਾਹਲੀ ਪਰਵਾਹ ਨਹੀਂ ਕਰਦੇ ਜਦੋਂ। ਸੋ ਮੇਰੇ ਮਾਂ ਬਾਪ ਹਮੇਸ਼ਾ ਮੇਰੇ ਨਾਲ ਸੀਗੇ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸ ਕੇ ਹਟੀ ਹੈ ਵੀ ਸ਼ੂਟਿੰਗ ਐਵੇਂ ਦੀ ਸਪੋਰਟ ਸੀ ਜਿਸ ਨੂੰ ਕੋਈ ਜਾਣਦਾ ਨਹੀਂ ਸੀਗਾ। ਤੋ ਕਿਸੇ ਨੇ ਮੈਨੂੰ ਬਹੁਤ ਪਹਿਲਾਂ ਜਦੋਂ ਮੈਂ ਸ਼ੁਰੂ ਕੀਤੀ ਸੀ ਮੈਨੂੰ ਕਿਹਾ ਵੀ ਸੀ ਵੀ ਜਦੋਂ ਵਿਆਹ ਹੋ ਜਾਊਗਾ ਤਾਂ ਉਦੋਂ ਸੱਸ ਨੇ ਮਤਲਬ ਗੋਲੀਆਂ ਤਾਂ ਨਹੀਂ ਦੇਖਣੀਆਂ ਵੀ ਕਿੱਥੇ ਚਲਾਉਣੀ ਹੈ, ਇਹ ਦੇਖਣਾ ਵੀ ਰੋਟੀਆਂ ਗੋਲ ਬਣਾਉਣੀ ਹੈ ਕਿ ਨਹੀਂ। ਪਰ ਹੁਣ ਸਭ ਕੁਛ ਉਲਟਾ ਹੋ ਗਿਆ। ਸੋ ਆਈ ਥਿੰਕ ਮਾਂ ਬਾਪ ਦੇ ਸਾਥ ਜਦੋਂ ਹੁੰਦਾ ਤਾਂ ਤੁਸੀਂ ਸਮਾਜ ਦੀ ਪਰਵਾਹ ਨਹੀਂ ਕਰਦੇ। ਮੇਰੀ ਜ਼ਿੰਦਗੀ 'ਚ ਐਵੇਂ ਦਾ ਮੈਨੂੰ ਨਹੀਂ ਕਦੇ ਮੈਂ ਸੋਚਣ ਦੀ ਮੈਨੂੰ ਮੇਰੇ ਮਾਂ ਬਾਪ ਨੇ ਜ਼ਰੂਰਤ ਹੀ ਨਹੀਂ ਮਹਿਸੂਸ ਹੋਣ ਦਿੱਤੀ। ਅਗਰ ਉਹਨਾਂ ਤੱਕ ਕੋਈ ਚੀਜ਼ਾਂ ਆਉਂਦੀਆਂ ਵੀ ਸੀ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਉਹਨਾਂ ਨੂੰ ਕਈ ਰਿਸ਼ਤੇਦਾਰ ਕਹਿ ਦਿੰਦੇ ਸੀ ਵੀ ਇਹਦਾ ਫਾਇਦਾ ਕੀ ਹੈ, ਜਾਂ ਕਿਉਂਕਿ ਮੈਂ ਪੁਲਿਸ ਜੁਆਇਨ ਕਰਨ ਤੋਂ ਪਹਿਲਾਂ ਏਅਰ ਇੰਡੀਆ ਵਿੱਚ ਨੌਕਰੀ ਕਰਦੀ ਸੀਗੀ ਔਰ ਬਹੁਤ ਹੀ ਕੰਫਰਟੇਬਲ ਜੋਬ ਸੀ ਮੇਰੀ, ਅਸਿਸਟੈਂਟ ਮੈਨੇਜਰ ਸੀਗੀ ਮੈਂ 2008 ਤੱਕ ਔਰ ਉੱਥੇ ਬਹੁਤ ਵਧੀਆ ਜੋਬ ਸੀਗੀ, ਬੜਾ ਕੁਛ ਫਰੀ ਵੀ ਸੀਗਾ, ਬਹੁਤ ਫੈਸਿਲਿਟੀ ਸੀ, ਏਸੀ 'ਚ ਬਹਿ ਕੇ ਨੌਕਰੀ ਕਰਨੀ ਸੀਗੀ। ਸੋ ਉਹ ਛੱਡ ਕੇ ਮੈਂ ਇਹ ਜੋਬ ਆਪਣੀ ਮਰਜ਼ੀ ਨਾਲ ਚੂਜ਼ ਕੀਤੀ ਸੀਗੀ। ਸੋ ਉਹਦੇ ਵਿੱਚ ਵੀ ਮੇਰੇ ਪੇਰੈਂਟਸ ਨੇ ਮੇਰੀ ਸਪੋਰਟ ਕੀਤੀ ਹੈ। ਸੋ ਮੈਨੂੰ ਨਹੀਂ ਫਰਕ ਪਿਆ ਹੈਗਾ, ਅਗਰ ਕਿਸੇ ਨੂੰ ਕੋਈ ਆਪਣੀ ਜੱਜਮੈਂਟ ਦੇਣਾ ਵੀ ਚਾਹੁੰਦਾ ਤਾਂ ਮੇਰੇ ਪੇਰੈਂਟਸ ਨੇ ਹਮੇਸ਼ਾ ਹਰ ਫੈਸਲੇ ਵਿੱਚ ਮੇਰਾ ਸਾਥ ਦਿੱਤਾ। ਜਿੱਥੇ ਉਹਨਾਂ ਨੂੰ ਕਦੇ ਲੱਗਿਆ ਕਿ ਇਹ ਚੀਜ਼ ਐਵੇਂ ਕਰਨੀ ਚਾਹੀਦੀ ਹੈ, ਮੈਂ ਉਹਨਾਂ ਦੀ ਗੱਲ ਸੁਣੀ ਵੀ ਹੈ ਕਿਉਂਕਿ ਮੈਨੂੰ ਲੱਗਦਾ ਵੀ ਉਹਨਾਂ ਤੋਂ ਜ਼ਿਆਦਾ ਬੈਟਰ ਭਲੇ ਲਈ ਧੀਆਂ ਲਈ ਕੋਈ ਸੋਚ ਵੀ ਨਹੀਂ ਸਕਦਾ। ਥੈਂਕ ਯੂ। ਸ਼ਾਇਦ ਮੇਰੇ ਲੱਗ ਰਿਹਾ ਹੈ ਇੱਕ ਤਾੜੀ ਅਵਨੀ ਜੀ ਦੇ ਮਦਰ ਫਾਦਰ ਵਾਸਤੇ ਹੋਣੀ ਚਾਹੀਦੀ ਹੈ। ਹੁੰਦਾ ਕੀ ਹੈ ਨਾ, ਆਪਾਂ ਹਮੇਸ਼ਾ ਦੇਖਦੇ ਹੈਗੇ ਵੀ ਸਚਿਨ ਤੇਂਦੁਲਕਰ ਇੰਨਾ ਵਧੀਆ ਪਲੇਅਰ ਹੈਗਾ, ਪਰ ਉਹਦੇ ਕੋਚ ਬਾਰੇ ਕੋਈ ਨਹੀਂ ਜਾਣਦਾ ਹੈਗਾ, ਵਿਰਾਟ ਕੋਹਲੀ ਜਾਂ ਕੋਈ ਵੀ ਆਦਮੀ ਇਸ ਤਰ੍ਹਾਂ ਹੈਗਾ, ਪਰ ਜਿਹਨੇ ਨੂੰ ਬਣਾਇਆ ਹੈਗਾ ਆਪਾਂ ਉਹ ਤਾਰੀਫ ਕਰਨ ਤੋਂ ਵਿਜਾਉਂਦੇ ਹੈਗੇ। ਜਦੋਂ ਆਪਾਂ ਕਿਸੇ ਇਨਸਾਨ ਦੀ ਤਾਰੀਫ ਕਰਦੇ ਹਾਂ ਇਨਸਾਨ ਬਹੁਤ ਵਧੀਆ ਹੈਗਾ, ਤਾਂ ਇੱਕ ਵਾਰ ਉਹਦੇ ਮਦਰ ਫਾਦਰ ਜਿਹਨੇ ਪਰਵਰਿਸ਼ ਕੀਤੀ ਹੈਗੀ ਹੈ, ਜਿਹਨੂੰ ਸੰਸਕਾਰ ਦਿੱਤੇ ਹੈਗੇ ਆ, ਉਹਨਾਂ ਦੀ ਤਾਰੀਫ ਤੇ ਤਾੜੀ ਵੱਜਣੀ ਬਹੁਤ ਜ਼ਰੂਰੀ ਹੈਗੀ ਹੈ। ਮੈਨੂੰ ਅਮੀਤ ਜੀ ਇਸ ਤਰ੍ਹਾਂ ਲੱਗਦਾ ਹੈਗਾ ਜਦੋਂ ਸਕਸੈਸਫੁਲ ਹੁੰਦੇ ਹੈਗੇ ਨਾ, ਦੁਨੀਆਂ 'ਚ ਸਾਰਿਆਂ ਨੂੰ ਜ਼ਿਆਦਾ ਖੁਸ਼ ਜਿਹੜਾ ਹੁੰਦਾ ਮਾਂ ਬਾਪ ਹੀ ਹੁੰਦੇ ਹੈਗੇ, ਤੁਹਾਡੇ ਨਾਲ ਜ਼ਿਆਦਾ ਖੁਸ਼ ਹੁੰਦੇ ਹੈਗੇ ਆ, ਕਿਉਂਕਿ ਉਹਦਾ ਪਰਪਜ਼ ਇੱਕ ਹੈਗਾ ਵੀ ਤੁਹਾਨੂੰ ਸਕਸੈਸਫੁਲ ਕਰਨਾ, ਤੁਹਾਨੂੰ ਖੁਸ਼ ਰੱਖਣਾ। ਅਤੇ ਕਈ ਵਾਰ ਆਪਾਂ ਉਸ ਸਫ਼ਰ ਦੇ ਦੌਰਾਨ ਉਹਨਾਂ ਨੂੰ ਭੁੱਲ ਜਾਂਦੇ ਹੈਗੇ, ਉਹ ਕਿਸੇ ਵੀ ਤਰੀਕੇ ਨਾਲ ਵੀ ਉਹਨਾਂ ਨੂੰ ਪਤਾ ਨਹੀਂ ਹੈਗਾ ਉਮਰ ਇਸ ਤਰ੍ਹਾਂ ਹੈਗੀ ਹੈ। ਤਾਂ ਦੋਸਤੋ ਅੱਜ ਡਾਟਰ ਡੇ ਦੇ ਵਿੱਚ ਸਿਰਫ ਧੀਆਂ ਨਹੀਂ ਜਿਹੜੇ ਮਾਵਾਂ ਵੀ ਹੈਗੀਆਂ ਉਹਨਾਂ ਵਾਸਤੇ ਵਰਲਡ ਡਾਟਰ ਡੇ ਹੈਗਾ, ਤਾਂ ਉਹਨਾਂ ਦੇ ਵਾਸਤੇ ਵੀ ਤਾੜੀਆਂ, ਉਹਨਾਂ ਵਾਸਤੇ ਵੀ ਆਈ ਲਵ ਯੂ।
नेक्स्ट क्वेश्चन हाँ जी मैं भी बठिंडे जिले में बिलोंग करती हाँ पर असि भी तीन भैन से भी मेरे फादर ने बहुत वधिया परवरिश की उस टाइम पढ़ाया जो कुड़िया भुख च मारते अज जो मैं खड़ी हाँ अपने पापा तो सस सहुरे की बदौलत इतों तक खड़ी मैं पी एच डी कर रही हाँ वो भी जफरनामा साहब से क्योंकि मैं खुद उस धरती से जन्म लिया पर मैं खोज की औरतों के समाज से मैं बुक भी लिखी है पर मैं कई लेडीज ऐसा देखी जिड़िया घरों बहर निकलना नहीं चाहदियाँ बहुत गुण है उन्होंने पर मैं कली उस चीज़ को नहीं सपोर्ट कर सकी उन्होंने क्योंकि जितों तक मैं होया मैं किया काफ़ी औरतों ने यहोजे जिन्होंने तलाक होंगे मैं बचाई क्योंकि मैं आर्टिकल लिखे उन्होंने पढ़िया जब किसी चीज़ को पढ़ते हैं तो जरूर दिमाग के अपने वो चीज़ आँदी है भी हाँ ये चीज़ शायद गलत है पर किसी के कहते कोई चीज़ नहीं बदलती इसलिए मैं चाहनी तुसी साडी सपोर्ट करो भी असी औरतां लई उन्हां लई कुछ कर सकीए उन्हां नूं जिन्हां दे विच कुछ करन दा जज्बा है पर ओह करन निकल नहीं सकदियां शायद घरदियां दी मजबूरी होवे शायद घरदियां दा डर होवे मां प्यो दा डर होवे कुछ तां है पर ओह बोलना नहीं चाहुंदियां अग्गे आके पर मैं कहनी तुसी साडी इस चीज़ सपोर्ट करो भी असी उन्हां औरतां नूं अग्गे लैके आईए उन्हां लई कुछ करिए एक मतलब तुसी एक बने आईकॉन बने लोकां लई उन्होंने कुड़िया लिए भी बनो जो इस एरिए रिया मैम एक मैं फुलकारियां का असं शुरू किया एक ग्रुप बनाया सत्त लेडीज़ का उस लोगों के घर से बर्तन साफ कर दिया उस ग्रुप तो अज शायद सत्त अठ ग्रुप बन चुके हैं भी वह अगे भी अगर सिखादियाँ वो अब खुद अद अखा बालदियाँ तो एक उन्होंने कमाई बनी उन्हों का साधन बनिया लोगों के घर चो पुछे तो उन्होंने एक आपदा बनाया फुलकारी का है चंडीगढ़ मोहाली के मुलापुर जोड़ा गरीबदास पिंड है वो तो बहुत बढ़िया हम काफ़ी बुटीक भी खुली बैठे हैं पर मेरा मैं ऐसा होंगे भी वो इस तो भी अगे बदल अगे आपका जो इंटरनेशनल तक लैके जाने सबसे फुलकारी मैन क्योंकि फुलकारी अपना एक विरसा से जोड़ा गवाच चुकया है जिन्होंने अज लोग नहीं देख रहे बहरले देख रहे हैं पर मैं चाहनी तुम उन्होंने कुड़ियों भी कुछ करो मैं उन्होंने कुड़ियों ने तुम नंबर भी देवगी पर मैं भी मेरा भी है कि मैं कुछ करा पर मैं कुछ कर नहीं पा रही क्योंकि मेरी जॉब भी बहुत लंबी है मेरा रिसर्च वर्क भी दो तरह का है एक मतलब यूनिवर्सिटी भी मेरा रिसर्च वर्क मेरी आप पी एच डी का भी रिसर्च वर्क है तो मैं चाहनी कोई मेरे नाल जुड़े तो मैं भी अगे होकर तुम साढ़े लगो दस बड़े मगर होकर उन्होंने कुछ करी थैंक यू मैम थैंक यू जी देखो एक काम च थोड़ा साथ असीं इह दे सकदे आ भी जदों तुसीं कदे एवें दा कोई जिस तरह अज आपां बैठे आ तां आपां कुछ टाइम लगा के उन्हां दीआं फैमिलीज़ नाल गल्लबात कर सकदे आ ज़्यादा टाइम तां हुण नहीं तां लोकां ने कहना वी तुसीं चोर तां फड़दे नहीं नशा तां फड़दे नहीं की करी जा रहे हो सो देखो काम उधर भी उन्ना ही जरूरी है असीं जदों भी कितें जाने आ एवें दे कोई इंटरैक्शन हुंदी आ तां मैं उत्थे वी कहिंदी आ वी जिहड़ियां चेंजेस हैगीआं आपां नूं घर तों शुरू करनियां पैंदियां चाहे कोई भी क्राइम है चाहे वह नशा भी है अगर जिथे भी असं गल करते जी नींह होंगी घर तो रखी जाती है सानू कई बार लोग आके कह देंगे शिकायत कर देंगे जी भी मुंडे मोटरसाइकिलों से गेड़िया लाते हैं तो मोटरसाइकिल कौन लेके देंगे उन्होंने पेरेंट्स लेके देंगे घर तो जो बच्चा घर च पैदा होंगे उसनों आप किवें दा माहौल दे रहे आई थिंक उस चीज़ से उन्होंने चीज़ों से एवं दिड़िया संस्थावं है एन जी ओज है या कुछ जागरूक लोग होंगे है जिस तरह इतने एक संस्था हैगी है सो आई थिंक डोर टू डोर जिस तरह भी करके इन्होंने ज्यादा वो है असि इन्होंने नाल चलने लिए हमेशा रेडी है सानू मिल सकते हैं साडे दोस्त है बैठे है रशपाल जी है इन्हों को मिल सकते हैं तो कुछ ना कुछ पैसा क्रेडिट कर सकते हैं जिम्मे धूरी के सिलाई सेंटर खोलिया हुआ है उन्होंने रुपिंदर पिछे शायद बैठी है रुपिंदर से है थाना करिए एक बार रुपिंदर पिछे बैठी है और ट्रेनिंग देंगे सके उन्होंने भी बहुत सारी बच्चों इस तरह ट्रेन किया है तो ट्राई करके देख लिया करो इधर भी रशपाल जी बैठे है तो क्वेश्चन शायद बहुत सारे है तो क्योंकि टाइम बहुत लग जाएगा आप सारे गल्ला बातें बहुत सारिया है तो मैं एंड दे दिल च जो भी होएगा मैं चाहूंगा जब कहना दो शब्द बोलो सी तो एंड सॉरी टू इंटरप्ट यू आई हैव वन क्वेश्चन किधर है यस प्लीज यस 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 सर हां जी लास्ट लास्ट क्वेश्चन Happy Daughters Day to you, ma'am. First of all, to all the daughters present here, Happy Daughters Day to you, ma'am.
ਮੈਂ ਮੇਰਾ ਕੁਐਸਚਨ ਇਹ ਆ ਕਿ ਜਿਸ ਤਰ੍ਹਾਂ ਐਸਐਸਪੀ ਜਿਹੜੇ ਵੀ ਹੁੰਦੇ ਆ ਉਹ ਲੱਗਦੇ ਹੁੰਦੇ ਕਿ ਬਹੁਤ ਰੋਬਦਾਰ ਜਿਹੇ ਹੁੰਦੇ ਆ ਤੁਸੀਂ ਤੇ ਬਹੁਤ ਸਮਾਰਟ ਹੋ ਬਹੁਤ ਸੋਹਣੇ ਹੋ ਤੁਸੀਂ ਆਪਣਾ ਰੋਬ ਐਜ਼ ਅ ਐਸਐਸਪੀ ਕਿੱਦਾਂ ਪਾਉਂਦੇ ਹੋ ਹੁਣ ਜਿਸ ਮਾਹੌਲ ਚ ਆਪਾਂ ਬੈਠੇ ਆ ਤਾਂ ਉੱਥੇ ਉਵੇਂ ਦੇ ਹੀ ਹੋ ਸਕਦੇ ਆ ਨਾ ਇੱਥੇ ਇਹਨਾਂ ਰੋਕ ਪਾ ਕੇ ਕੀ ਕਰਨਾ ਹੈ ਨਹੀਂ ਕੰਮ ਕਰੀਓ ਬਲੇਕ ਕੋਟ ਲੈ ਦਸ ਗ੍ਰਾਮ ਅਫੀਮ ਲੈ ਕੇ ਸੀਨ ਦੇ ਇਲਾਕੇ ਤੋਂ ਨਿਕਲ ਕੇ ਦੇਖ ਲਈਓ ਪਤਾ ਲੱਗ ਜਾਏਗਾ ਉਹ ਜਿੱਥੇ ਤੁਸੀਂ ਜਿਵੇਂ ਦੀ ਜਗ੍ਹਾ ਤੇ ਬੈਠੇ ਹੋ ਜਿਸ ਮਾਹੌਲ ਚ ਬੈਠੇ ਹੋ ਆਈ ਥਿੰਕ ਉਹ ਵੀ ਢਲ ਜਾਣਾ ਚਾਹੀਦਾ ਹੈ ਇਹੀ ਇੱਕ ਆਈ ਥਿੰਕ ਇਹ ਵੀ ਤੁਹਾਨੂੰ ਤੁਹਾਡੀ ਕਾਮਯਾਬੀ ਦਾ ਰਸਤਾ ਹੁੰਦਾ ਜਿਸ ਮਾਹੌਲ ਚ ਤੁਸੀਂ ਬੈਠੇ ਹੋ ਹੁਣ ਅਗਰ ਅਸੀਂ ਕਿਸੇ ਗੁੰਡੇ ਬਦਮਾਸ਼ ਨੂੰ ਫੜਿਆ ਹੋਇਆ ਤਾਂ ਉੱਥੇ ਤਾਂ ਇਸ ਤਰ੍ਹਾਂ ਗੱਲਬਾਤ ਨਹੀਂ ਨਾ ਕਰ ਸਕਦੇ ਸੋ ਜਿਸ ਜਗ੍ਹਾ ਤੇ ਜਿਸ ਮਾਹੌਲ ਚ ਸਿਚੁਏਸ਼ਨ ਚ ਤੁਸੀਂ ਹੈਗੇ ਹੋ ਸੋ ਉਸੇ ਤਰ੍ਹਾਂ ਹੀ ਢਲ ਜਾਏਗਾ ਸੋ ਇਹ ਹੈ ਥੈਂਕ ਯੂ ਬਹੁਤ ਅੱਛਾ ਰਿਵਿਊ ਲਾਸਟ ਦੇ ਵਿੱਚ ਮੈਂ ਚਾਹਾਂਗਾ ਦੋ ਸ਼ਬਦ ਤੁਹਾਡੇ ਕੋਲ ਜੋ ਵੀ ਸੀ ਕਹਿਣਾ ਚਾਹੁੰਦੇ ਹੋ ਸੰਸਥਾ ਪਰਿਵਰਤਨ ਬਾਰੇ ਜਾਂ ਜੋ ਕੰਮ ਹੋ ਰਹੇ ਹੈਗੇ ਪਰ ਉਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਕੁਐਸਚਨ ਹੈਗਾ ਅਸੀਂ ਹਮੇਸ਼ਾ ਇੱਕ YouTube ਚੈਨਲ ਵੀ ਚਲਾਉਂਦਾ ਉਹ ਪੁੱਛਦੇ ਪੰਜ ਜਿਹੜੀਆਂ ਚੀਜ਼ਾਂ ਹੈਗੀਆਂ ਆਪਾਂ ਜਦੋਂ ਛੋਟੇ ਹੁੰਦੇ ਸੀ ਨਾ ਆਪਾਂ ਇੱਕ ਐਸੇ ਲਿਖਦੇ ਹੁੰਦੇ ਸੀਗੇ ਮੇਰੇ ਸੁਪਨਿਆਂ ਦਾ ਪੰਜਾਬ ਮੇਰਾ ਮਨਪਸੰਦ ਅਧਿਆਪਕ ਗੁਰੂ ਨਾਨਕ ਦੇਵ ਜੀ ਸਵੇਰ ਦੀ ਸੈਰ ਉਹਨਾਂ ਦਾ ਜਿਹੜਾ ਸਭ ਤੋਂ ਐਸੇ ਹੁੰਦਾ ਸੀ ਉਹਦਾ ਕਿ ਮੇਰੇ ਸੁਪਨਿਆਂ ਦਾ ਪੰਜਾਬ ਆਪਣੇ ਸਾਰੇ ਕੰਮ ਕਰ ਰਹੇ ਨੇ ਸੁਪਨਿਆਂ ਉੱਤੇ ਜੁੜੇ ਹੁੰਦੇ ਹੈਗੇ ਵੀ ਕਿਵੇਂ ਆਪਾਂ ਪੰਜਾਬ ਨੂੰ ਇੱਕ ਬੈਟਰ ਫਿਊਚਰ ਦੇ ਸਕਦੇ ਹਾਂ ਆਪਾਂ ਸਭ ਕੁਛ ਚੇਂਜ ਨਹੀਂ ਕਰ ਸਕਦੇ ਹੈਗੇ ਪਰ ਕੁਛ ਛੋਟੀ ਛੋਟੀ ਚੀਜ਼ਾਂ ਜਿੱਥੇ ਆਪਣਾ ਬਸ ਚੱਲਦਾ ਹੈਗਾ ਆਪਾਂ ਉੱਥੇ ਬਦਲਾਅ ਪਾ ਸਕਦੇ ਹੈਗੇ ਜਿਵੇਂ ਕਹਾਣੀ ਹੈ ਛੋਟੀ ਜੀ ਵੀ ਕਿਸੇ ਜੰਗਲ ਨੂੰ ਅੱਗ ਲੱਗ ਗਈ ਇੱਕ ਚਿੜੀ ਸੀਗੀ ਸਾਰੇ ਜਾਨਵਰ ਭੱਜ ਰਹੇ ਸੀਗੇ ਇੱਕ ਚਿੜੀ ਸੀਗੀ ਨਾ ਉਹ ਚੁੰਝ ਚ ਪਾਣੀ ਭਰ ਕੇ ਅੱਗ ਨੂੰ ਬੁਝਾਉਣ ਚੱਲੀ ਸੀਗੀ ਕਿਸੇ ਬਾਂਦਰ ਨੇ ਆਖਿਆ ਵੀ ਤੂੰ ਛੋਟੀ ਚਿੜੀ ਏਡੀ ਵੱਡੀ ਅੱਗ ਤੂੰ ਕੀ ਕਰ ਰਹੀ ਹੈਗੀ ਹੈ ਤਾਂ ਚਿੜੀ ਨੇ ਆਖਿਆ ਮੈਂ ਇਹ ਚਾਹੁੰਦੀ ਹਾਂ ਜੋ ਜੰਗਲ ਦੀ ਅੱਗ ਦਾ ਇਤਿਹਾਸ ਲਿਖਿਆ ਜਾਵੇ ਮੇਰਾ ਨਾਮ ਉਹਨਾਂ ਚੋਂ ਰਹੋ ਜਿਹੜੇ ਭੱਜ ਗਏ ਸੀਗੇ ਮੇਰਾ ਨਾਮ ਅੱਗ ਬੁਝਾਉਣ ਵਾਲੇ ਚਾਹੁੰਦੇ ਹੋ ਕੰਮ ਕੋਈ ਛੋਟਾ ਜਾਂ ਵੱਡਾ ਨਹੀਂ ਹੁੰਦਾ ਪਰ ਕਿਤੇ ਵੀ ਉਹਨੇ ਕਰਦੇ ਹੈਗੇ ਤਾਂ ਇੱਕ ਕੁਐਸਚਨ ਦਿਮਾਗ 'ਚ ਆਉਂਦਾ ਹੈਗਾ ਤੁਸੀਂ ਅਤੇ ਤੁਹਾਡੇ ਹਸਬੈਂਡ ਦੋਨੇ ਪੁਲਿਸ ਦੇ ਵਿੱਚ ਹੈਗੇ ਆ ਅਰਜਨਾ ਵਾੜੀ ਹੈਗੇ ਯੂ ਕੈਨ ਮੇਕ ਲੋਟ ਆਫ ਡਿਫਰੈਂਸ ਯੂ ਆਰ ਮੇਕਿੰਗ ਲੋਟ ਆਫ ਡਿਫਰੈਂਸ ਤਾਂ ਕਿ ਉਹ ਪੰਜਾਬ ਦਾ ਸੁਪਨਾ ਹੈਗਾ ਸਾਰਿਆਂ ਦੇ ਅੰਦਰ ਬਸ ਜਿੰਨੇ ਵੀ ਜਾਣੇ ਬੈਠੇ ਹੈਗੇ ਜਾਂ ਕੱਲ੍ਹ ਨੂੰ ਸਾਡੇ ਸੋਸ਼ਲ ਮੀਡੀਆ ਲੋਕ ਦੇਖਣਗੇ ਉਹ ਪੰਜ ਚੀਜ਼ਾਂ ਕਿਹੜੀਆਂ ਹੈਗੀਆਂ ਜਿਹੜੇ ਕਿਹੜੇ ਬਦਲਾਵ ਹੈਗੇ ਪੰਜਾਬ 'ਚ ਤੁਸੀਂ ਦੇਖਣਾ ਚਾਹੁੰਦੇ ਮੇਰੇ ਮਰਨ ਤੋਂ ਪਹਿਲਾਂ ਜੇ ਮੈਂ ਇਹ ਬਦਲਾਵ ਦੇਖ ਲਾ ਨਾ ਤਾਂ ਗੱਲ ਬਚ ਜਾਏਗੀ ਜੇ ਮੈਂ ਚਾਹੁੰਦਾ ਸੀਗਾ ਵੀ ਇਸ ਡਿਸਟ੍ਰਿਕਟ ਦੇ ਵਿੱਚ ਪੰਜਾਬ 'ਚ ਜਿਹੜੀ ਭਰੂਣ ਹੱਤਿਆ ਹੁੰਦੀ ਹੈਗੀ ਹੈ ਜਾਂ ਸੈਕਸ ਰੇਸ਼ੋ ਹੈਗੀ ਹੈ ਉਹ 'ਚ ਬਦਲਾਵ ਆ ਸਪਨਾ ਸੀਗਾ ਪਤਾ ਨਹੀਂ ਕਦੋਂ ਖਤਮ ਹੋਏਗਾ ਕਦੋਂ ਪੂਰਾ ਹੋਏਗਾ ਪਰ ਲਾਸਟ ਈਅਰ ਜਦੋਂ ਮੈਂ ਇੱਕ ਰਿਪੋਰਟ ਪੜ੍ਹੀ ਸੰਗਰੂਰ ਡਿਸਟ੍ਰਿਕਟ ਦੀ ਫੀਮੇਲ ਫਿਟੀਸਾਈਡ ਜਾਂ ਸੋਰੀ ਸੰਗਰੂਰ ਡਿਸਟ੍ਰਿਕਟ ਦੀ ਸੈਕਸ ਰੇਸ਼ੋ ਹੈਗੀ ਹੈ ਉਹ ਇਨਕਰੀਜ਼ ਹੋ ਕੇ 955 ਹੋ ਗਈ ਹੈਗੀ ਤਾਂ ਖੁਸ਼ੀ ਹੋਈ ਥੋੜ੍ਹਾ ਜਿਹਾ ਫਰਕ ਪਾਇਆ ਚਿੜੀ ਨੇ ਫਰਕ ਪਾਇਆ ਪਰ ਫਰਕ ਪੈਂਦੇ ਤਾਂ ਖੁਸ਼ੀ ਹੁੰਦੀ ਹੈ ਕੱਲ੍ਹ ਨੂੰ ਕਿਸੇ ਨੂੰ ਪਤਾ ਨਹੀਂ ਹੋਏਗਾ ਪੌਦਾ ਕਿੰਨੇ ਲਗਾਇਆ ਹੈਗਾ ਪਰ ਉਹ ਪੌਦੇ ਥੱਲੇ ਜਿਹੜੇ ਬੈਠਣਗੇ ਰੁੱਖ ਥੱਲੇ ਫਰੂਟ ਖਾਣ ਨੂੰ ਚੰਗਾ ਲੱਗੇਗਾ ਤਾਂ ਤੁਹਾਡੇ ਸੁਪਨਿਆਂ ਦਾ ਤਾਂ ਕਿ ਸਭ ਦਾ ਸੁਪਨਾ ਬਣ ਜਾਏ ਉਹ ਪੰਜ ਚੀਜ਼ਾਂ ਕਿਹੜੀਆਂ ਹੈਗੀਆਂ ਜਿਹੜੇ ਲੱਗਦਾ ਹੈਗਾ ਇਹ ਹੋ ਜਾਂਦਾ ਪੰਜਾਬ ਦੇ ਵਿਕਾਸ ਹੋ ਜਾਏ ਕਿਉਂਕਿ ਪੰਜਾਬ ਪੰਜਾਬੀਅਤ ਨਾਲ ਪਿਆਰ ਹੋਏਗਾ ਤਾਂ ਹੋਵੇ ਨਾ ਹੋਵੇ ਕੌਣ ਕਰੇਗਾ ਕੌਣ ਨਹੀਂ ਕਰੇਗਾ ਸ਼ਾਇਦ ਇਹਨਾਂ 'ਚ ਉੱਠ ਕੇ ਵੀ ਕਰਦੇ ਆ ਤੁਹਾਡਾ ਸੁਪਨਾ ਜਿਹੜਾ ਹੈਗਾ ਉਹਨੂੰ ਵੀ ਫੋਲੋ ਕਰ ਲਏ ਉਹ ਕਿਹੜੀਆਂ ਪੰਜ ਚੀਜ਼ਾਂ ਹੈਗੀਆਂ ਲਾਸਟ ਕੁਐਸਚਨ ਫੋਰ ਮਾਈ ਸੈਲਫ ਜਿਹੜਾ ਸੁਪਨਾ ਕਹੋ ਜਾਂ ਜੋ ਮੈਂ ਸੋਚ ਮੈਨੂੰ ਲੱਗਦਾ ਹੈ ਕਿਸ ਤਰ੍ਹਾਂ ਹੋਣਾ ਮੈਨੂੰ ਲੱਗਦਾ ਤਾਂ ਨਹੀਂ ਬੜੀ ਬੜੀ ਔਖੀ ਚੀਜ਼ ਹੈ ਜੀ ਉਹ ਮੈਂ ਇੱਕ ਹੀ ਚੀਜ਼ ਕਹੂੰਗੀ ਪੰਜ ਨਹੀਂ ਕਹੂੰਗੀ ਕਿਉਂਕਿ ਜੇ ਉਹ ਲੋਕ ਕਰ ਲੈਣ ਤਾਂ ਸਾਰਾ ਹੀ ਠੀਕ ਹੋ ਜਾਊਗਾ ਮੈਂ ਸਿਰਫ ਇੰਨਾ ਹੀ ਕਹੂੰਗੀ ਵੀ ਮੈਂ ਇਹ ਚਾਹੁੰਦੀ ਹਾਂ ਵੀ ਜਿੱਥੇ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਜਿਹੜੀ ਨੌਕਰੀ ਤੇ ਬੈਠੇ ਹੋ ਛੋਟੀ ਹੈ ਵੱਡੀ ਹੈ ਕੋਈ ਟੀਚਰ ਹੈ ਕੋਈ ਡਾਕਟਰ ਹੈ ਕੋਈ ਵਕੀਲ ਹੈ ਕੋਈ ਪੁਲਿਸ ਅਫਸਰ ਹੈ ਕੋਈ ਵੀ ਕਿਸੇ ਤਰ੍ਹਾਂ ਉਹਦਾ ਅਫਸਰ ਹੈ ਕੋਈ ਪਟਵਾਰੀ ਹੈ ਤਹਿਸੀਲਦਾਰ ਹੈ ਆਪਣਾ ਕੰਮ ਇਮਾਨਦਾਰੀ ਨਾਲ ਕਰ ਲੇ ਬਸ ਆਪਣੀ ਤਨਖਾਹ ਤੇ ਕਰ ਲੇ ਮੈਨੂੰ ਲੱਗਦਾ ਸਾਰੇ ਹੀ ਪੰਜਾਬ ਦੀਆਂ ਪ੍ਰੋਬਲਮਸ ਠੀਕ ਹੋ ਜਾਣਗੀਆਂ ਬੜਾ ਔਖੀ ਚੀਜ਼ ਹੈ ਹੁਣ ਇਸ ਕਰਕੇ ਮੇਰੇ ਜਿਉਂਦੇ ਜੀ ਤਾਂ ਮੈਨੂੰ ਨਹੀਂ ਪਤਾ ਕਿ ਇਹ ਵੱਧ ਹੋਣੀ ਹੈ ਕਿ ਘੱਟ ਹੋਣੀ ਹੈ ਪਰ ਮੈਂ ਤਾਂ ਇੰਨਾ ਕੀ ਸੋਚਦੀ ਹਾਂ ਜੀ ਜੇ ਇੰਨਾ ਕੋਈ ਕਰ ਲੇ ਤਾਂ ਫਿਰ ਸਾਰੇ ਹੀ ਮੁਸ਼ਕਲਾਂ ਹੱਲ ਹੋ ਜਾਣਗੀਆਂ ਚਾਹੇ ਉਹ ਐਜੂਕੇਸ਼ਨ ਦੇ ਫੀਲਡ 'ਚ ਹੈ ਮੈਡੀਕਲ ਫੀਲਡ 'ਚ ਹੈ ਪੁਲਿਸ ਦੀ ਫੀਲਡ ਵਿੱਚ ਹੈ ਅਫਸਰਸ਼ਾਹੀ ਦੀ ਫੀਲਡ ਵਿੱਚ ਹੈ ਪੋਲੀਟਿਕਸ ਵਿੱਚ ਹੈ ਆਈ ਥਿੰਕ ਅਗਰ ਬੰਦਾ ਆਪਦੀ ਸੋਚ ਤੇ ਕੰਮ ਇਮਾਨਦਾਰੀ ਨਾਲ ਕਰ ਲਏ ਫਿਰ ਆਪਾਂ ਨੂੰ ਲੋੜ ਹੀ ਹੈ ਨਹੀਂ ਕਿਸੇ ਚੀਜ਼ ਦੀ ਇਹ ਪੰਜਾਬੀਅਤ ਦੀ ਪਹਿਚਾਣ ਆਪਾਂ ਪਿਛਲੇ ਮਹੀਨੇ ਸ਼ਹੀਦੀ ਹਫ਼ਤਾ ਮਨਾਉਂਦੇ ਹਾਂ ਸਾਰੇ ਯਾਦ ਕਰਦੇ ਹਾਂ ਆਪਣਾ ਕੋਈ ਨਾ ਕੋਈ ਕੰਟਰੀਬਿਊਟ ਕਰਦਾ ਜੀ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ
बंदा इन्ना ही सोच ले, आप करते तो बहुत कुछ है तो बंदा इन्ना ही सोच ले भी गुरु साहब ने कहा सी भी मैं अपने चार बच्चे कुर्बान करते इन्ह सारे, तो जो बंदा इन्ना ही शर्म कर ले भी साढ़े लिए किए तो असं की कर रहे हैं, मेरे लगता इस तो बड़ी मोटिवेशन ही है नहीं कोई अपने को। सो मैं तो यही कहूँगी भी इन्नी सोच आप रख लीए, आप कोई भी आप सारे इंसान हैं, आप गलतियां भी करा बट अपनी अपनी कॉन्ट्रीब्यूशन थोड़ी जी ऑनेस्टी ना कर दिए तो आई थिंक पंजाब वधिया बन सकता है। थैंक यू। पता नहीं है भी किन्ने लोग बाहर पर इन्ने लोग बैठे है, मैम अवनीत जी एक सपना है, एक बार हाथ खड़े करके दस दो भी किन्ने जने उस नाल एग्री कर रहे हैं, अज तो बाद उस तरह रहेंगे तो फर्क पैना शुरू हो जाएगा। शब्द अच्छ बहुत ताकत होंगे अवनीत मैम, थैंक यू, थोड़े जो शब्द है वह इंस्पायर करे जिंदगी फर्क पागे सारे के, तुहाडा बहुत बहुत धन्यवाद। एंड के उत्ते जो सारे पहले दो शब्द थोड़े को दस जी, आई थिंक सारे तुम सवालों से ही सब कुछ पूछ लिया है, बस मैं यही कहूँगी जी कि जिस समय पहला भी किया भी कोई भी काम करना है थोड़ी कोशिश थोड़ी नीयत ईमानदार होनी चाहिए है, तो अपने आप मैं तो परमात्मा च बहुत यकीन रखती हाँ, मैं एक पॉजिटिव एनर्जी बहुत यकीन रखती हाँ, मैं सोचती हाँ भी जिस तरह किसी ने मैंने सवाल पूछा सीगा लोग कह देंगे भी पुलिस काम करना बड़ा औखा है, पर मैं सोचती हाँ भी एक इंसान अपनी पॉजिटिविटी नाल बहुत सारिया चेंजेस लेके आ सकता है। मैं देखती हाँ भी जो तुसी चंगा काम करते हो लोग थोड़े नाल जुड़ते हैं, थोड़ी इमेज थोड़े महकमे की भी चंगी होंगी है। सो अपना अपना काम आई थिंक चंगी तरह करी और इतने बच्चियों जिन्होंने अज तुम सम्मानित किया उन्होंने मैं खास करके हैप्पी लोहड़ी और डॉटर्स डे और आन वाली जिंदगी लिए होर भी जिन्हिया लेडीज इतने बैठी हैं बहुत सारिया बधाइयां दूंगी। और एक सुखविंदर अमृत दी लाइन्स मैं देख रही थी जिड़िया मैं थोड़े नाल सांझियां करूंगी, परा विच होन परवाजा तो अंबर मिल ही जाते हैं, वगदिया नदिया नू सागर मिल ही जाते हैं, जे तारे तोड़ने हैं तो घबराओ ना ठोकरां तो रस्तिया विच रोड़े पत्थर मिल ही जाते हैं। थैंक यू। सो थैंक यू जी मैम, बहुत बहुत धन्यवाद। सो एक बार खुल के ताड़ी ला दे जी मैम अवनीत कौर सिद्धू जी के लिए, और मैं नाल ही गुजारिश करना साडे परिवर्तन टीम के मैंबर साहबानों कि उन्हां धीआं दा एक सन्मान करिए, धी पंजाब ने सन्मान करना है बारह बच्चियों का। सो उन्हां नूं असी मैं रिक्वेस्ट करदा हूँ बारह दी बारह बच्चियां इको वारत विच ही लगातार आ जाण जी। इंटरनेशनल पद्धर ते इस लड़की ने कांसी का मैडल जीतिया गा 2022 ਵਿੱਚ ਬਾਕੋ ਕਿੱਕ ਬਾਕਸਿੰਗ ਜੋ ਦਿੱਲੀ ਵਿੱਚ ਹੋਈ ਉਸ ਦੇ ਵਿੱਚ 골ਡ ਮੈਡਲ ਜਿੱਤਿਆ 52 ਕਿਲੋ ਭਾਰ ਕੈਟਾਗਰੀ ਵਿੱਚ। ਇਹ ਲੜਕੀ ਦਾ ਦੁਨੀਆ ਭਰ ਦੇ ਵਿੱਚ 6ਵਾਂ ਰੈਂਕ ਹੈਗਾ ਇਸ ਲੜਕੀ ਦਾ, ਇਸ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾਈਏ ਤੇ ਕਿੱਕ ਬਾਕਸਿੰਗ ਦੀ ਇਹ ਇੰਟਰਨੈਸ਼ਨਲ ਪੱਧਰ ਦੀ ਖਿਡਾਰਨ ਹੈ। ਥੈਂਕ ਯੂ ਬੇਟਾ, ਹੋਰ ਤਰੱਕੀਆਂ ਕਰੋ ਤੁਸੀਂ। ਗੁਰਪ੍ਰੀਤ ਸਿੰਘ ਜੀ 62 ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆ ਜਾਣ। ਗੁਰਪ੍ਰੀਤ ਸਿੰਘ ਜੀ 62 ਪ੍ਰਧਾਨ ਪਰਿਵਰਤਨ ਮਾਲਵਾ ਫਰੈਂਡ ਇਜ਼ ਵੈਲਫੇਅਰ ਚੁੱਕੀ ਹੈ। इस लड़की ਨੂੰ ਸਨਮਾਨਿਤ ਕਰਦੇ ਹੋਏ ਸੰਸਥਾ ਪਰਿਵਰਤਨ ਬਹੁਤ ਖੁਸ਼ੀ ਅਤੇ ਮਾਣ ਮਹਿਸੂਸ ਕਰਦੀ ਹੈ। ਅਗਲਾ ਜਿਹੜਾ ਇਨਾਮ ਅਸਮਾਨਾਂ ਦੇ ਵਿੱਚ ਉੱਡਦੇ ਜਹਾਜ਼ਾਂ ਨੂੰ ਵੇਖ ਕੇ ਇਸ ਲੜਕੀ ਨੇ ਇੱਕ ਸੁਪਨਾ ਲਿਆ ਵੀ ਮੈਂ ਜ਼ਿੰਦਗੀ ਦੇ ਵਿੱਚ ਪਾਇਲਟ ਬਣਾਂਗੀ। ਇਹ ਲੜਕੀ ਅੱਜ ਕੱਲ੍ਹ ਉੱਡਦੇ ਜਹਾਜ਼ਾਂ ਨੂੰ ਦੇਖਣ ਤੋਂ ਬਾਅਦ ਅੱਜ ਕੱਲ੍ਹ ਆਪ ਜਹਾਜ਼ ਉਡਾਉਂਦੀ ਹੈ ਇਹ ਲੜਕੀ। ਜ਼ੋਰਦਾਰ ਤਾੜੀਆਂ ਲਾਓ ਇਸ ਲੜਕੀ ਲਈ। ਤੇ ਆਪਣੇ ਸੰਗਰੂਰ ਜ਼ਿਲ੍ਹੇ ਦੀ ਰੋਲਰ ਸਕੇਟਿੰਗ ਹਾਕੀ ਦੀ ਖਿਡਾਰਨ ਹੈ ਮੈਡਮ ਇਹ ਬੱਚੀ, ਤੇ 58ਵੀਂ ਨੈਸ਼ਨਲ ਰੋਲਰ ਸਕੇਟਿੰਗ ਜੋ ਅਪ੍ਰੈਲ 2021 ਵਿੱਚ ਚੰਡੀਗੜ੍ਹ ਵਿੱਚ ਵਿਖੇ ਹੋਈ ਉਸ ਵਿੱਚੋਂ 골ਡ ਮੈਡਲ ਜਿੱਤਿਆ। 59ਵੀਂ ਨੈਸ਼ਨਲ ਰੋਲਰ ਸਕੇਟਿੰਗ ਜੋ ਦਸੰਬਰ 2021 ਹੋਈ ਉਸ ਵਿੱਚੋਂ ਬ੍ਰਾਊਨਸ ਮੈਡਲ ਪ੍ਰਾਪਤ ਕੀਤਾ। 59ਵੀਂ ਨੈਸ਼ਨਲ ਰੋਲਰ ਸਕੇਟਿੰਗ ਜੋ ਦਸੰਬਰ 2021 ਵਿੱਚ ਮੋਹਾਲੀ ਵੀ ਲੜਕੀ ਹੈ ਮੈਡਮ ਇਹ, ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਲੜਕੀ ਹੈ, ਪਾਪਾ ਮੋਟਰਸਾਈਕਲ ਦੀ ਰਿਪੇਅਰ ਦਾ ਕੰਮ ਕਰਦੇ ਆ ਤੇ ਪਲੱਸ 2 ਦੀ ਪ੍ਰੀਖਿਆ ਵਿੱਚੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ। ਉਸ ਤੋਂ ਅਗਲਾ ਵਾਰਡ 10ਵੀਂ ਦੀ ਲਈ ਗਈ ਪ੍ਰੀਖਿਆ ਦੇ ਵਿੱਚੋਂ ਇਸ ਲੜਕੀ ਨੇ ਪੂਰੇ ਪੰਜਾਬ ਦੇ ਵਿੱਚੋਂ ਟੌਪ ਕੀਤਾ। ਦਿਲਪ੍ਰੀਤ ਕੌਰ ਨੇ 650 ਦੇ ਵਿੱਚੋਂ 644 ਅੰਕ ਪ੍ਰਾਪਤ ਕੀਤਾ ਇਸ ਲੜਕੀ ਨੇ। ਇਸ ਲੜਕੀ ਆ ਸਾਲ 2007 ਤੋਂ ਹੱਕ ਸੱਚ ਦੀ ਆਵਾਜ਼ ਤੇ ਖੜਨ ਵਾਲੇ ਅਖਬਾਰ ਪੰਜਾਬੀ ਟ੍ਰਿਬਿਊਨ ਦੀ ਪੱਤਰਕਾਰ ਨੇ ਜੀ। ਸਮਾਜ ਸੁਧਾਰਕ ਲੇਖ ਤੇ ਆਰਟੀਕਲ ਲਗਾਤਾਰ ਇਹਨਾਂ ਦੇ ਛਾਪ ਰਹੇ ਨੇ। ਵਿਦਿਆਰਥੀ ਕਰਾਟੇ ਖੇਡ ਦੀ ਨੈਸ਼ਨਲ ਪੱਧਰ ਦੀ ਖਿਡਾਰਨ, ਭਾਰਤ ਸਕਾਊਟ ਤੇ ਗਾਈਡ ਰਾਜ ਪੁਰਸਕਾਰ ਜੇਤੂ ਆ। ਸਮਾਜ ਸੇਵਾ ਤੇ ਵਾਤਾਵਰਨ ਨੂੰ ਸੰਭਾਲ ਨੂੰ ਦੇਖਦੇ ਹੋਏ ਯੂਨੈਸਕੋ ਸੰਸਥਾ ਨਾਲ ਇਹ ਲੜਕੀ ਜੁੜੀ ਹੋਈ ਆ। ਇਸ ਲੜਕੀ ਉੱਪਰ ਯੂਨੈਸਕੋ ਦੁਆਰਾ ਆ ਰਹੇ ਹਨ ਹੁਣ ਤੱਕ 16 ਜਿਹੜੇ ਕਾਵਿ ਸੰਗ੍ਰਹਿ ਨੇ ਦਵਿੰਦਰ ਕੌਰ ਧਾਲੀਵਾਲ ਜੀ ਦੇ ਛਪ ਚੁੱਕੇ ਹਨ। ਇਸ ਲੜਕੀ ਦੇ ਉੱਤੇ ਵੀ ਸੰਸਥਾ ਨੂੰ ਮਾਣ ਆ, ਪੂਰੇ ਪੰਜਾਬ ਨੂੰ ਮਾਣ ਆ। ਇਹਨਾਂ ਦੇ ਉੱਤੇ ਅਨੇਕਾਂ ਪੁਸਤਕਾਂ ਦਾ ਸੰਪਾਦਨ ਕਰ ਚੁੱਕੇ ਹਨ।
गगनदीप कौर धालीवाल जी। उस तो अगला वार्ड मनप्रीत कौर, इन्हों कला के खेत्र सिक्ख्या के खेत्र अवार्ड लेख पदरी मुकाबलों में स्टेट पद्धर से पहला स्थान प्राप्त कर चुके ने गए, रोल प्ले मुकाबलों में जिला पद्धर से पहला स्थान, राज पद्धर से पहला स्थान प्राप्त कर चुके हैं। संबंधित लड़की संगरूर जिले की लड़की है, इसमें जोड़ा अवार्ड है कला के सिक्ख्या के खेत्र दिता जा रहा है, राज पद्धर से भाषण मुकाबलों में पहला। कुलदीप दास सो इन्हां दा सम्मान कर सरदार हरप्रीत सिंह धूरी तो चुमैरा पट्टी डॉक्टर अरशद खां धूरी इन्हां नूं भी खेडां दे खेत्र दे विच जिहड़ा विशेष सम्मान संस्था परिवर्तन दे वल्लों आप सब दे सहयोग दे नाल साडे मुख मेहमानां दे द्वारा दित्ता जाणा है। सोता दे वल्लों साडे सारे ही मुख मेहमानां दे द्वारा डॉक्टर संदीप जोत, मैडम अवजीत अवनीत कौर सिद्धू और बाकी साढ़े सारे ही मेहमानों के द्वारा दिता जा रहा है, हरगीत कौर धूरी अपना घड़ा लाया उसकी फिर आप क्ढ़ीए कूपन कूपन है सारे को परमात्मा अगे दुआ करते हैं सारे की जिंदगी तरक्या के राह से जा। इस तो बाद असी उस आवाज न इस मंच की है वह आवाज है जिसने वख वख कंपीटिशनां दे विचों 38 दिंदे हुए संस्था दे मैंबर सो ताड़ियां दे नाल मानयोग SSP साहब दा सन्मान तुसी भी कर रहे हो सो थैंक यू, बहुत बहुत धन्यवाद।